प्राइम टाइम दे विच अज असी गल करांगे खिचड़ी दी, जां सियासी खिचड़ी। दरअसल जदों खिचड़ी बनाई जांदी है, मैं अपने घर दा जिक्र करां, जदों अपने घरां दे विच खिचड़ी बनदी है तां दो तरीके नाल बनाई जांदी है, तां आंच सेक नूं पूरा कर दित्ता जांदा है या फिर मिठी मिठी आंच दे उत्ते एक चीज़ या खिचड़ी या कोई भी चीज़ आपां बनाउंदे आ। तां की पंजाब दे विच कोई सियासी खिचड़ी इस तरीके नाल बन रही है कि जिस नूं लैके कोई भांबड़ तां नहीं मचिया होया, पर पर्दे दे पिछे मठी मठी आंच दे उत्ते सेक दे उत्ते इस समय खिचड़ी बन रही है, सियासी खिचड़ी। इस जिक्र असीं इस करके कर रहे हैं क्योंकि पंजाब दे विच गठजोड़ नूं लैके चर्चावां दा बाजार बहुत गर्म है। पंजाब दे विच दो गठजोड़ हुंदे हुंदे साफ नजर आ रहे ने, सियासी पार्टियां दे पंजाब लीडरां दे वल्लों बेशक स्पष्ट तौर दे उत्ते नहीं नहीं 13 सीटां ते लड़ांगे, असीं नहीं किसे नाल गठजोड़ करना। यह सब बयान एक पासे ने, पर दूजे पासे कुछ जिहड़े क्यास ने सुगबुगाहटा ने वह जरूर इशारा कर रही ने कि पंजाब दे विच गठजोड़ तां होण जा रहा है। हुण सियासी पार्टियां हो सकदा है कि अज दी डिबेट दे विच वी उस नूं लैके हामी ना भरन, पर कुछ बयान बहुत कुछ इशारा कर रहे ने। ते गठजोड़ भी एक नहीं बल्कि दो गठजोड़ हुंदे हुए नजर आउंदे ने। पहला गठजोड़ है पुराना जो नवे रूप च नजर आ सकदा है, अकाली दल अते बीजेपी दे विचाले। सुरजीत सिंह रखड़ा दी एक स्टेटमेंट तुसीं पूरा दिन सुनदे रहे होवोंगे, हालांकि उन्होंने उस स्टेटमेंट ते यू टर्न लै लिया, पर रखड़ा दे बयान ने ते जरूर साफ कर दिता कि किते ना किते कोई गलत है। ते दूजा गठजोड़ आम आदमी पार्टी ते कांग्रेस का, यह दोवें पार्टियां अलायंस दे विच ने, इंडिया गठजोड़ जिहड़ा बनिया उस दे विच हैगियां ने। तां एक चीज़ क्लीयर है कि यह गठजोड़ का हिस्सा तो होणगियां, पर हुण दूजा सवाल यह जरूर है कि सीटां की वंड पंजाब दे विच होएगी कि नहीं। जे सीटां की वंड हुंदी है तां सीधे तौर पर मतलब होएगा कि गठजोड़ इकट्ठे होकर इलैक्शन लड़ रहे हैं, कांग्रेस ते आम आदमी पार्टी। यानी कि 2024 दे विच जदों तुसीं जाके वोट करनी है, ईवीएम वाला सुच नप्पणा है, तो उस समय तुहाडे कोल हो सकदा कि दो ऑप्शन हो, एक पासे अकाली बीजेपी गठजोड़ का उम्मीदवार, दूजे पासे कांग्रेस ते आम आदमी पार्टी का उम्मीदवार। हालांकि अजे होया नहीं, पर एक क्यास लगाए जा सकते हैं कि इस तरीके की तस्वीर बन सकती है। तो अज चर्चा इस पूरे मुद्दे उत्ते करांगे। जिहड़ी बयानबाजी हो रही है वह चाहे सुरजीत सिंह रखड़ा की होवे, चाहे संदीप पाठक की होवे, चाहे राजा वड़िंग का बयान होवे, बहुत बयान बहुत अहम सारियां दे जरूर है। अज आप चर्चा करांगे इस पूरे मुद्दे उत्ते, शुरुआत करन जा रहे हैं एक रिपोर्ट के नाल ही हर रोज की तरह, ते गल करांगे किते ना किते लगता रहा है कि पक रही है खिचड़ी। देश दे विच लोक सभा दीआं चोणां दी दस्तक दे विचाले पंजाब दे विच एक बार फिर तो गठजोड़ दीआं चर्चावां ने वी जोर फड़ लिया, ते चर्चावां दा बाजार गर्म होया सुरजीत सिंह रखड़ा दे बयान तों। चांस ने जी, बहुत चांस ने, बीजेपी भी चाहती है, श्रोमणी अकाली दल भी चाहता है कि समझौता हो। रखड़ा ने कुछ घंटों के विच अपने बयान से यू टर्न तो ले लिया, पर उस समय तक यह बयान अपना काम कर चुका सी। रखड़ा ने तो सीधा सीधा दावा कर दिता सी कि गलबात चल रही है, पर पंजाब बीजेपी पुराने वाले स्टैंड से ही कायम है। बीजेपी नाल गठजोड़ हो जाऊगा नहीं होगा आने वाले समय के, है संभावना कुछ? गल चल रही है जी, गल चल रही है। अपने सत सुखबीर सिंह बादल भी आए सी, जो दर्शन सिंह आए ने इत्थे, हो सकदा है। बहुत चांस ने जी, बहुत चांस ने, बीजेपी भी चाहती है, श्रोमणी अकाली दल भी चाहता है कि समझौता हो। कोई भी अगर ऐसी गल आती है कि बीजेपी किसी पार्टी के नाल गठबंधन कर जा रही है, अलायंस कर जा रही है, तो ये पिछे कोई बुनियाद नहीं है, ये पिछे कोई ठोस कोई सोच नहीं है। नौ मास वालियां दे तां इकट्ठे होण दे चर्चे ने, तां दूजे पासे झाड़ू वालियां ते पंजे वालियां दीआं स्टेटमेंटां भी कुछ कहिंदियां ने। डॉक्टर संदीप पाठक ने अलायंस नूं सीटां दी वंड ते फैसला लैण नूं कहा सी, तां राजा वड़िंग कह रहे ने कि हाई कमान दा आर्डर सिर मत्थे। दिल्ली और पंजाब और हरियाणा हो, वहां पे आप लोग एक बड़ी भूमिका में है, तो आप लोग की तरफ से कुछ ऐसी तैयारी होगी और आप चाहेंगे कि सीट शेयरिंग जल्द से जल्द फाइनल हो? आई एम श्योर कि जो लीड कर रहे हैं इसको, वो इसके बारे में सोच रहे होंगे और वो कर भी रहे होंगे। हाई कमांड भी आज की डेट में यही चाहती है, और जो हमें डायरेक्शन दिया है हाई कमांड ने, मेरे को कल कहे कि नहीं 5 सीटों पे काम करो, तो मैं बोलूंगा हाँ भाई ठीक है 5 पे करता हूँ। मेरे को अभी ये अभी तक परसों की मीटिंग तक यही संदेश है कि आपने 13 की 13 की सीटें की तैयारी करो। तो सियासी आगू ना तो जिन्नी मर्जी करते रह, पर बयान काफी कुछ बयान कर रहे ने। 2023 के अखीर दे विच दिख रही पंजाब की सियासी तस्वीर 2024 दीआं लोकसभा चोणां दे विच बिल्कुल वक्री हो सकती है।
ब्यूरो रिपोर्ट, न्यूज 18 पंजाब। जिस पूरे मुद्दे उत्ते गलबात करांगे, मैं शुरुआत कर दिया। सब तो पहला तुहाडा तारुफ करवाना है, बहुत सारे डेटा अंकड़े गड़जोड़ पहला वाला जिहड़ा अकाली बीजेपी का रहा सी वह किस तरीके का रहा, उसके उत्ते भी असीं गलबात करांगे। कुछ ग्राफिक्स के जरिए तुहाडे सामने रखते रहांगे। और दूजे पासे कांग्रेस ते आम आदमी पार्टी एक बारी गड़जोड़ दे विच आ चुके ने। 2013 दे विच दिल्ली दे विच वह गड़जोड़ होया सी, कुछ दिनों दे लई शायद 49 दिनों की सरकार उस समय बनी सी, असीं उसका भी जिक्र करांगे। मैं शुरुआत करदा सब तो पहला तुहाडा तारुफ करवाना अज्ज दे मेहमानां दे नाल जिहड़े चर्चा दे विच साडे नाल शामिल होणगे। गलबात करन दी कोशिश करांगे कि इह सियासी खिचड़ी दा जो जिक्र हो रहा है इह बण रही है नहीं बण रही, कित्थे बणी है, किन्नी बणी है और कित्थे तक गल पहुंची है। साडे नाल अहबाब गरेवाल जी जुड़ रहे ने, आम आदमी पार्टी नूं रिप्रजेंट करनगे। गरेवाल साहब बहुत बहुत स्वागत है। साडे नाल कमलजीत सिंह सोई जी जुड़ रहे ने, भारतीय जनता पार्टी नूं रिप्रजेंट करनगे। सोई साहब स्वागत है। साडे नाल नरिंदर संधू जी जुड़ रहे ने, कांग्रेस पार्टी नूं रिप्रजेंट करनगे। संधु साहब बहुत बहुत स्वागत है। तो साढ़े नाल हरजीत सिंह भुल्लर जी जुड़ रहे हैं, श्रोमणी अकाली दल नूं रिप्रजेंट करनगे। भुल्लर साहब बहुत बहुत स्वागत है, सारे मेहमानों का स्वागत है। मैं अज भी अकाली दल तो शुरुआत करांगा। भुल्लर साहब, यू टर्न तो जरूर ले लिया जिहड़े सुरजीत सिंह रखड़ा ने, तुहाडी पार्टी के बहुत वड्डे लीडर ने, पर उन्हां दी स्टेटमेंट अपने आप दे विच बहुत कुछ बयान करती है, बहुत कुछ इशारा करती है, तो बहुत कुछ इसके मतलब भी कढ़े जा सकते हैं। गठजोड़ नूं लैके कोई चर्चा चल रही है या नहीं? सुरजीत सिंह रखड़ा दी स्टेटमेंट नूं अकाली दल की उसके नाल खड़ा है या नहीं? देखो, इस तरह हैगा कि सरदार सुरजीत सिंह रखड़ा होनी साढ़े बड़े सीनियर लीडर ने, बड़े मानयोग ने, पर उन्होंने जो भी स्टेटमेंट दिती है उन्होंने एक निजी विचार सीगा, लेकिन साड़ी अपनी पार्टी का, साढ़े प्रधान साहब का, सरदार सुखबीर बादल होना का या पार्टी की हाईकमांड का ऐसा कोई विचार नहीं। और बार बार सुखबीर बादल होना ने हर स्टेज दे उत्तों दी इह गल कही है कि साडा गठजोड़ जिहड़ा है BSP दे नाल है जी, और असीं BSP नाल रल के जिहड़ा हैगा जिहड़ियां 14 सीटां ने 13+1 जिहड़ी चंडीगढ़ दी है उह लड़न जा रहे हैं और उहदे वास्ते असीं तैयारी कर रहे हैं। और इह ते देखो सोशल जिहड़ा तुहाडा सिस्टम है उहदे विच बहुत सारे थावां ते जदों तुसीं किते किसी दिन त्यौहार ते जां किसी फंक्शन ते इकट्ठे हुंदे हो, आपस लीडरां दीआं बहुत सारीआं गल्लां बातां हुंदीआं आपस च, क्योंकि अलग अलग पार्टियां दे लोग मिलदे ने उत्थे, उसे कोई विचार के दा अपना कोई निजी तौर उत्ते आया होवे ते उहदे बारे असी नहीं कुछ कह सकते। बाकी रखड़ा साहब ने जो भी विचार रखे उहदा अपने निजी तौर ते विचार है, कोई पार्टी का विचार नहीं है। ठीक है, तुसी निजी बयान तक उन्होंने सीमित कर रहे हो, पर उन्होंने जिक्र यह भी किया कि दोवें पार्टियां चाहुंदियां ने कि गठजोड़ होवे। मैं सब दा एक बार ओपनिंग स्टेटमेंट लैणा, उस तो बाद मैं तुहाडे कोल वापस आऊंगा। सन्नत कमलजीत सिंह सोई जी जुड़े हुए ने, सोई साहब चाहुंदे हो कि गठजोड़ होवे पंजाब दे विच? देखो, रखड़ा साहब की स्टेटमेंट नूं निजी विचार बेशक अकाली दल दस रहा होवे, पर उन्हां दी स्टेटमेंट बहुत कुछ बयान करदी है। सोई साहब, जिक्र कर दिता रखड़ा जी ने कि दोवें पार्टियां चाहुंदियां ने, अकाली दल भी चाहुंदा है, BJP भी चाहुंदी है कि गठजोड़ हो जावे। गौरव जी, इस वक्त सारे हिंदुस्तान च मोदी वेव चल रही है, ते जो मोदी वेव चल रही है ते BJP का बिल्कुल पक्का स्टैंड है कि असी 13+1 14 सीटां ते कल्ले लड़ांगे, क्योंकि असी हुण घर घर कर गए हां। लोकी कहिंदे सी इह शहरियां दी पार्टी है, हुण असी पेंडू इलाकिआं च वी खड़े हो गए हां, ते साडा उत्थे वी आधार जिहड़ा बहुत मजबूत हो गया। तुसी आउण वाले टाइम च देखोगे BJP इस वक्त अज की तरीक तक बिल्कुल इकल्या लड़ रही है, 13+1 100% लड़ रही है, ते साडा आधार हर वाले एवरी डे साडा आधार मजबूत हो रहा है। जो तीन स्टेटां जिहड़ियां राजस्थान छत्तीसगढ़ मध्य प्रदेश ना इन्ने वड्डे मैंडेट ना लैके आए हैं, ते एक हवा जिहड़ी है ना वह 400 पार दी लग रही है सारिया पार्टियां नूं, ते लोकी कयास लाइयां लांदे रहिंदे। ठीक है, मतलब तुहानूं लग रहा कि 400 पार वाली हवा ते इस करके अकाली दल दी पंजाब च कोई लोड़ नहीं? नैचुरली जो देखो हर बंदा कोशिश करता है कि जेड़ा शिप ज्यादा तेज चलता हो ना उहदे च सवार हो जाइए। साडा शिप बहुत वधिया तरीके नाल चल रहा है, ते 400 पार दा सानूं जिहड़ियां सर्वे भी आ रहे ने, सारियां पार्टियां भी कह रही है कि BJP इस वक्त 400 पार तो उपर जा रही है, ते इस वक्त वी आर वेरी वेरी स्ट्रोंग इन पंजाब एज वेल, एंड यू विल सी द रिजल्ट्स योरसेल्फ। तुहानूं अपने आप रिजल्ट नजर आणगे कि BJP जिहड़ी है 13+1 पंजाब दीआं सारियां सीटां अच्छे तरीके नाल लीड करेगी ते जितेगी। ठीक है, मैं तुहाडे कोल वापस आना, तुसीं जो जिक्र कर रहे हो अकाली दल इस दे उत्ते किवें रिएक्ट करदा आपां समझण दी कोशिश करांगे। मैं एक बार रुक करदा हुण आम आदमी पार्टी दा अहबाब गरेवाल जी, देखो क्या सराइयां बहुत सारियां लग रहियां ने, ते इस चले डॉक्टर संदीप पाठक दी स्टेटमेंट जिहड़ी एक दिन पहलां आई, उह स्पष्ट तौर दे उत्ते कह रहे ने अलायंस पार्टनर्स नूं कि बैठो ते सीटां दी वंड दे उत्ते फाइनल डिसीजन लवो,
ਤੇ ਜਦੋਂ ਸੀਟਾਂ ਦੀ ਵੰਡ ਦੀ ਗੱਲ ਹੁੰਦੀ ਹੈ ਤਾਂ ਉਸਦਾ ਸਿੱਧਾ ਜਿਹਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਵੀ ਵੰਡ ਲਓ, ਜਿਹੜੀਆਂ 13 ਸੀਟਾਂ ਨੇ ਪੰਜਾਬ ਦੇ ਵਿੱਚ ਵੀ ਵੰਡਣੀਆਂ ਹੋਣਗੀਆਂ ਨਾ। ਨਹੀਂ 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 ਗੌਰਵ ਜੀ, ਮੈਂ ਦੋ ਤਿੰਨ ਗੱਲਾਂ ਕਲੀਅਰ ਕਰਾਂ। ਸਾਡੇ ਨੇਤਾ ਨੇ ਸਰਦਾਰ ਭਗਵੰਤ ਮਾਨ ਸਾਹਿਬ, ਉਹਨਾਂ ਨੇ ਸਪਸ਼ਟ ਸਾਨੂੰ ਇੰਸਟਰਕਸ਼ਨ ਦਿੱਤੀ ਹੈ ਕਿ 13 ਪੰਜਾਬ ਦੀ ਨੇ, 14ਵੀਂ ਚੰਡੀਗੜ੍ਹ ਦੀ ਜਿੱਤਣੀ। ਸਾਡੇ ਰਾਸ਼ਟਰੀ ਕਨਵੀਨਰ ਨੇ ਕੇਜਰੀਵਾਲ ਸਾਹਿਬ, ਉਹਨਾਂ ਨੇ ਸਪਸ਼ਟ ਸਾਨੂੰ ਕਹਿਤਾ ਕਿ 13 ਪੰਜਾਬ ਦੀਆਂ, 14ਵੀਂ ਆਪਾਂ ਚੰਡੀਗੜ੍ਹ। ਸਾਡੇ ਸੰਗਠਨ ਦੇ ਮਹਾਂਮੰਤਰੀ ਨੇ ਪਾਠਕ ਸਾਹਿਬ, ਉਹਨਾਂ ਨੇ ਸਾਨੂੰ ਸਪਸ਼ਟ ਇੰਸਟਰਕਸ਼ਨ ਸੰਗਠਨ ਨੂੰ ਦਿੱਤੀ ਕਿ 13 ਪੰਜਾਬ ਦੀਆਂ, 1 ਚੰਡੀਗੜ੍ਹ ਦੀ। ਪਹਿਲੀ ਗੱਲ। ਦੂਜੀ ਗੱਲ, ਅਸੀਂ ਬੜੇ ਕਲੀਅਰ ਹਾਂ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨੂੰ 100ਵੀਂ ਵਾਰੀ ਬੋਲ ਰਿਹਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੀ ਨਹੀਂ ਹੋ ਰਹੀ। ਪਾਠਕ ਸਾਹਿਬ ਦਾ ਬਿਆਨ ਕੀ ਸੀ ਕਿ ਸੀਨੀਅਰ ਲੀਡਰਸ਼ਿਪ ਸੀਟ ਸੇਰੀ ਪੇ ਸੋਚ ਲੇ, ਮੈਂ ਤਾਂ ਆਈ ਵਿਲ ਟੇਕ ਅ ਸਟੈਪ ਅਹੈਡ, ਐਂਡ ਇਹ ਮੇਰਾ ਪ੍ਰਾਈਵੇਟ ਬਿਆਨ ਹੈ, ਪਾਠਕ ਦਾ ਬਿਆਨ ਨਹੀਂ। ਮੈਂ ਤਾਂ ਇਹ ਕਹੂੰਗਾ ਕਿ ਦਿੱਲੀ ਚ ਵੀ ਅਸੀਂ ਤੁਹਾਡੇ ਨਾਲ ਕੋਈ ਗਠਜੋੜ ਨਹੀਂ ਕਰਨਾ। ਪਹਿਲੀ ਗੱਲ ਮਤਲਬ ਕੀ ਹੈ, ਇੰਡੀਅਨ ਨੈਸ਼ਨਲ ਡੈਮੋਕ੍ਰੈਟਿਕ ਇਨਕਲੂਸਿਵ ਅਲਾਇੰਸ। ਅੱਜ ਦੀ ਡੇਟ ਚ ਦੇਸ਼ ਚ ਜਿਹੜੀ ਹਵਾ ਚੱਲ ਰਹੀ ਹੈ ਬੀਜੇਪੀ ਦੀ ਲੱਗ ਰਹੀ ਹੈ, ਜਿਹੜਾ ਹੋ ਰਿਹਾ ਉਹ ਅਲੱਗ ਗੱਲ ਹੈ, ਪਰ ਅੱਜ ਦੀ ਡੇਟ ਚ ਦੇਸ਼ ਦੇ ਵਿੱਚ ਇੱਕ ਪਾਸੇ ਫਾਸੀਵਾਦੀ ਤਾਕਤਾਂ ਨੇ ਜਿਹੜੀਆਂ ਇੱਕ ਦੂਜੇ ਨੂੰ ਇਨਫਿਲਟ੍ਰੇਟ ਕਰ ਚੁੱਕੀਆਂ ਨੇ, ਤੇ ਦੂਜੇ ਪਾਸੇ ਉਹ ਲੋਕ ਨੇ ਕਹਿੰਦੇ ਕਿ ਨਹੀਂ, ਝੰਡਾ ਉੱਚਾ ਰਹੇ ਹਮਾਰਾ ਤੇ 3 ਰੰਗ ਸਾਡੇ ਝੰਡੇ ਦੇ ਰਹਿਣ। ਸੋ ਅਸੀਂ ਤਾਂ ਉਹਦੇ ਲਈ ਕਰ ਰਹੇ, ਜਿੱਥੇ ਅਸੀਂ ਫਾਸਿਜ਼ਮ ਹਰਾ ਤਾ ਉੱਥੇ ਸਾਨੂੰ ਕਿਸੇ ਦੀ ਲੋੜ ਨਹੀਂ, ਉੱਥੇ ਅਸੀਂ ਆਪਣੇ ਆਈਡੀਓਲੋਜੀ ਤੇ ਆਪਣੇ ਸਾਰੇ ਕੰਮ ਤੇ ਖੜੇ ਰਹਾਂਗੇ। ਹੁਣ ਬੀਜੇਪੀ ਨੂੰ 400 ਪਾਰ ਲੱਗ ਰਿਹਾ, ਪਰ ਫਿਰ ਬੀਜੇਪੀ ਨੇ ਐਨਡੀਏ ਅਲਾਇੰਸ ਕਿਉਂ ਖੜੀ ਕੀਤੀ ਜੀ ਦੁਬਾਰਾ? ਜੇ ਐਨਡੀਏ ਅਲਾਇੰਸ ਖੜੀ ਕੀਤੀ ਤਾਂ ਉਹਦੀ ਲੋੜ ਕੀ ਮਹਿਸੂਸ ਹੋਈ? ਰਾਜਸਥਾਨ, ਛੱਤੀਸਗੜ੍ਹ MP ਤੁਸੀਂ ਜਿੱਤ ਗਏ, ਐਨਡੀਏ ਅਲਾਇੰਸ ਨੂੰ ਗੋਲੀ ਮਾਰੋ, ਤੁਸੀਂ ਆਪਣੇ ਆਪ ਕਰੋ। ਅਕਾਲੀ ਦਲ ਦੀ ਗੱਲ ਕੀ ਹੈ, ਅਸੀਂ ਚਾਹ ਰਹੇ ਹਾਂ ਰੱਖੜਾ ਸਾਹਿਬ ਦਾ ਬਿਆਨ ਹੈ ਨਹੀਂ ਹੈ, ਐਕਚੁਅਲਿਟੀ ਚ ਗੱਲ ਇਹ ਹੈ ਸਰ, 37% ਵੋਟ ਸ਼ੇਅਰ ਦਾ ਬਹੁਤ ਅਕਾਲੀ ਪ੍ਰਵਕਤਾ ਤੇ ਬੀਜੇਪੀ ਪ੍ਰਵਕਤਾ ਕਹਿੰਦੇ ਸੀ ਆਪਣੇ ਭਰਾਵਾਂ ਦਾ 37% ਹੁੰਦਾ ਸੀ, ਉਹ ਹੁੰਦਾ ਸੀ। ਹੁਣ ਗੱਲ ਕੀ ਹੈ ਕਿ ਦੇਸ਼ ਦੇ ਵਿੱਚ ਕੋਈ ਮਾਇਨੋਰਿਟੀ ਬੀਜੇਪੀ ਨਾਲ ਜਾ ਕੇ ਰਾਜੀ ਜੀ। ਅਕਾਲੀ ਦਲ ਸੁਪੋਜ਼ਿਟਲੀ ਕਹਿ ਰਹੇ ਸੀ ਕਿ ਅਸੀਂ ਸਿੱਖਾਂ ਨੂੰ ਰਿਪ੍ਰੈਜ਼ੈਂਟ ਕਰਦੇ ਹਾਂ, ਇਸ ਕਰਕੇ ਅਸੀਂ ਬੀਜੇਪੀ ਵਾਲੇ ਭਰਾਵਾਂ ਨਾਲ ਖੜੇ ਹਾਂ। ਹੁਣ ਉਹ ਵੀ ਸੱਚਾਈ ਨਹੀਂ ਰਹੀ। ਹੁਣ ਗੱਲ ਇਹ ਹੈ ਕਿ ਅਕਾਲੀ ਦਲ ਨੂੰ ਇਹ ਬੀਜੇਪੀ ਇਹ ਕਹਿ ਰਹੀ ਹੈ ਕਿ ਤੁਸੀਂ ਔਕਾਤ ਮੇ ਆ ਜਾਓ, 2 MLA ਹੈ ਜਿਹੜੀਆਂ 2-4 ਸੀਟਾਂ ਲੈਣੀਆਂ ਲੈ ਲਓ। ਹੁਣ ਪ੍ਰੋਬਲਮ ਕਿੱਥੇ ਆਉਂਦੀ ਹੈ? ਅਕਾਲੀ ਦਲ ਕਹਿ ਰਿਹਾ ਕਿ ਤੁਹਾਨੂੰ ਸਾਡੀ ਲੋੜ ਹੈ ਐਜ਼ ਅ ਮਾਇਨੋਰਿਟੀ। ਹੁਣ ਅਗੇਨ ਬੀਜੇਪੀ ਇਹ ਇੱਕ ਤਰ੍ਹਾਂ ਨੂੰ ਕਹੋ ਵੀ ਤਮੀਜ਼ ਚ ਰਹਿਣ, ਸ਼ਬਦਾਂ ਦੇ ਉੱਤੇ ਆਪਣਾ ਥੋੜਾ ਜਿਹਾ ਧਿਆਨ ਰੱਖਣਾ। ਠੀਕ ਹੈ, ਮੈਂ ਅਹਿਬਾਬ ਜੀ ਤੁਹਾਡੇ ਕੋਲ ਆਉਣਾ। ਦੇਖੋ ਗੱਲ ਇਹ ਕਿ ਅਕਾਲੀ ਦਲ ਬੀਜੇਪੀ ਵਾਲੇ ਗਠਜੋੜ ਵਾਲੇ ਪਾਸੇ ਮੈਂ ਵੀ ਜਾਵਾਂਗਾ, ਤੁਹਾਡੇ ਤੋਂ ਸਵਾਲ ਕਰਾਂਗਾ, ਪਰ ਫਿਲਹਾਲ ਤੁਸੀਂ ਇਹੀ ਜਵਾਬ ਦੇ ਦਿਓ, ਤੁਸੀਂ ਕਲੀਅਰ ਕਹਿ ਰਹੇ ਹੋ ਕਿ ਕਾਂਗਰਸ ਦੇ ਨਾਲ ਸੀਟਾਂ ਦੀ ਵੰਡ ਨਹੀਂ ਕਰਨੀ। ਕੋਰਾ ਜਵਾਬ, ਪੰਜਾਬ ਦੇ ਵਿੱਚ ਸਾਡੀ ਲੀਡਰਸ਼ਿਪ ਨੇ ਸਾਨੂੰ ਕੋਰੇ ਤਰੀਕੇ ਨਾਲ ਕਹਿਤਾ ਕਿ ਤੁਸੀਂ ਤਿਆਰੀ ਕਰੋ, ਲੜੋ ਤੇ ਜਿੱਤ ਕੇ ਪਾਰਟੀ ਦੀ ਝੋਲੀ ਚ ਪਾਓ। ਕੋਰਾ ਜਵਾਬ ਨਹੀਂ, ਕਾਂਗਰਸ ਤੇ ਆਮ ਆਦਮੀ ਪਾਰਟੀ ਪੰਜਾਬ ਚ ਨਹੀਂ ਆ ਰਹੀ, ਐਂਡ ਸ਼ਬਦਾਂ ਦੀ ਮਰਿਆਦਾ ਉਹ ਨਾ ਸਿਖਾਉਣ ਜਿਨ੍ਹਾਂ ਨੂੰ ਸ਼ਬਦਾਂ ਦੀ ਭਾਸ਼ਾ। ਹੋਰ ਪਾਸੇ ਨਿਕਲਣਾ ਚਾਹੁੰਦਾ, ਸੰਧੂ ਸਾਹਿਬ ਦਾ ਰੁੱਖ ਕਰਦਾ। ਸੰਧੂ ਸਾਹਿਬ ਦੇਖੋ, ਰਾਜਾ ਵੜਿੰਗ ਤੁਹਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦੀਆਂ 2 ਸਟੇਟਮੈਂਟਸ ਨੇ। ਪਹਿਲੀ ਸਟੇਟਮੈਂਟ ਸੰਧੂ ਸਾਹਿਬ, ਪਹਿਲੀ ਸਟੇਟਮੈਂਟ ਦੇ ਵਿੱਚ ਰਾਜਾ ਵੜਿੰਗ ਇਹ ਜ਼ਿਕਰ ਕਰਦੇ ਨੇ, ਕਹਿੰਦੇ 13 ਦੀਆਂ 13 ਸੀਟਾਂ ਦੇ ਉੱਤੇ ਚੋਣ ਲੜਨ ਦਾ ਮੈਸੇਜ ਆ ਕਿ ਸਾਰੀਆਂ ਸੀਟਾਂ ਦੇ ਉੱਤੇ ਤਿਆਰੀ ਕਰੋ। ਦੂਜਾ ਮੈਸੇਜ ਜਾਂ ਕਹੀਏ ਕਿ ਉਹਨਾਂ ਨੇ ਦੂਜਾ ਬਿਆਨ ਇਹ ਦੇ ਦਿੱਤਾ, ਕਹਿੰਦੇ ਜੇ 5 ਸੀਟਾਂ 'ਤੇ ਕਹੇਗਾ ਹਾਈ ਕਮਾਨ ਤਾਂ ਅਸੀਂ 5 ਸੀਟਾਂ 'ਤੇ ਲੜਾਂਗੇ। ਬੜਾ ਕਲੀਅਰ ਹੈ। ਤਾਂ ਇਸ ਬਿਆਨ ਨੂੰ ਇਸ ਤਰੀਕੇ ਨਾਲ ਵੀ ਦੇਖਿਆ ਜਾ ਰਿਹਾ ਹੈ ਕਿ ਰਾਜਾ ਵੜਿੰਗ ਕਹਿ ਰਹੇ ਨੇ ਕਿ ਜੇ ਸੀਟਾਂ ਦੀ ਵੰਡ ਹੋ ਗਈ 5, 6, 7, ਕਿਉਂਕਿ ਬਹੁਤ ਚਰਚਾਵਾਂ ਨੇ ਇਸ ਸਮੇਂ ਕਿ 13 ਜਮ੍ਹਾਂ 1, 13 ਪੰਜਾਬ ਦੀਆਂ 1 ਚੰਡੀਗੜ੍ਹ ਦੀ, ਤੇ 14 ਸੀਟਾਂ ਨੂੰ 7-7 ਦੇ ਫਾਰਮੂਲੇ ਦੇ ਨਾਲ ਵੰਡ ਕੇ ਕਾਂਗਰਸ ਤੇ ਆਮ ਆਦਮੀ ਚੋਣਾਂ ਦੇ ਵਿੱਚ ਉਤਰ ਸਕਦੀ ਹੈ। ਦੇਖੋ ਗੌਰਵ ਜੀ, ਗੱਲ ਆਪਾਂ ਅੱਜ ਦੀ ਕਰ ਸਕਦੇ ਹਾਂ, ਅੱਜ ਕੀ ਸਿਚੁਏਸ਼ਨ ਹੈ ਸਾਡੇ ਇੰਡੀਆ ਅਲਾਇੰਸ ਦੀ। ਸਪਸ਼ਟ ਉਹਨਾਂ ਨੇ ਕਲੀਅਰ, ਬਿਲਕੁਲ ਉਹੀ ਮੈਂ ਤੁਹਾਨੂੰ ਗੱਲ ਕਹਾਂਗਾ, ਉਹਨਾਂ ਨੇ ਕਲੀਅਰ ਕਿਹਾ ਵੀ ਅੱਜ ਸਾਡੇ ਤੱਕ ਸਾਨੂੰ ਕੋਈ ਇੰਸਟਰਕਸ਼ਨ ਨਹੀਂ। ਬੀਂਗ ਅ ਸਪੋਕਸਮੈਨ ਮੈਂ ਵੀ ਉਹੀ ਗੱਲ ਕਹਿ ਰਿਹਾ ਵੀ ਅੱਜ ਤੱਕ ਸਾਨੂੰ ਕੋਈ ਇੰਸਟਰਕਸ਼ਨ ਨਹੀਂ ਗੀ, ਅੱਜ ਤੱਕ ਸਾਨੂੰ ਇਹੀ ਹੈ ਵੀ ਤੁਸੀਂ 13+1 ਜਿਹੜੀਆਂ 14 ਇਲੈਕਸ਼ਨ ਲੜਨੀਆਂ ਹੈ ਔਰ ਨਰੋਲ ਕਾਂਗਰਸ ਲੜੀਆਂ। ਔਰ ਇਹਦਾ ਕਾਰਨ ਵੀ ਆ, ਦੇਖੋ ਸਾਰੇ ਇੰਡੀਆ ਦੇ ਵਿੱਚ ਅਲਾਇੰਸ ਤੁਸੀਂ ਆਮ ਆਦਮੀ ਪਾਰਟੀ ਨੂੰ ਹੋਰ ਤਰੀਕੇ ਨਾਲ ਦੇਖਦੇ ਹੋ, ਸਿਰਫ ਇੱਕ ਇਹੀ ਸਟੇਟ ਹੈ ਜਿੱਥੇ ਕਾਂਗਰਸ ਤੇ
ਅਪੋਜੀਸ਼ਨ ਦੇ ਵਿੱਚ ਹਮੇਸ਼ਾ ਤੁਸੀਂ ਦੇਖਦੇ ਹੋ ਵੀ ਕਾਂਗਰਸ ਤੇ ਅਪੋਜੀਸ਼ਨ ਦੇ ਵਿੱਚ ਆ ਤੇ ਉਹ 92 ਜਿੱਤ ਕੇ ਸਰਕਾਰ ਬਣਾ ਕੇ ਬੈਠੇ ਆ। ਸਾਡਾ ਸਿਨੇਰੀਓ ਹੋ ਰਿਹਾ, ਅਸੀਂ ਆਪਣੇ ਹਾਈਕਮਾਨ ਨੂੰ ਕਈ ਵਾਰੀ ਬਿਲਕੁਲ ਵਿਸਤਾਰ ਪੂਰਵਕ ਦੱਸ ਚੁੱਕਿਆ ਵੀ ਤੁਸੀਂ ਹੋ ਸਕਦਾ ਤੁਸੀਂ ਇੰਡੀਆ 'ਚ ਅਲਾਇੰਸ ਕਰੋ, ਕੋਈ ਸ਼ੱਕ ਨਹੀਂ, ਸਾਨੂੰ ਦਿੱਕਤ ਨਹੀਂ ਕਰੋ, ਪਰ ਅਸੀਂ ਪੰਜਾਬ ਦੇ ਵਿੱਚ ਸਾਡਾ ਵੱਖਰਾ ਸਿਨੇਰੀਓ ਆ। ਪਰ ਜਿਹੜੀ ਦੂਸਰੀ ਗੱਲ ਕਹਿੰਦੇ ਆ, ਦੇਖੋ ਜਦੋਂ ਅਲਾਇੰਸ ਹੁੰਦਾ ਉਹਦੇ ਵਿੱਚ ਕਈ ਕੁਛ ਪਲੱਸ ਜਾਂ ਕਈ ਕੁਛ ਮਾਈਨਸ ਹੁੰਦਾ, ਜਦੋਂ ਫਾਈਨਲ ਡਿਸੀਜਨ ਹੋਏਗਾ, ਮੈਂ ਅੱਜ ਦੀ ਤੁਹਾਨੂੰ ਗੱਲ ਕਰ ਰਿਹਾ, ਅੱਜ ਜੇ ਬਾਰਿਸ਼ ਡਿੱਗੀ ਤੇ ਮੈਂ ਛਤਰੀ ਲੈ ਕੇ ਨਹੀਂ ਚੱਲ ਸਕਦਾ, ਜਦੋਂ ਕੱਲ ਬਾਰਿਸ਼ ਹੋਏਗੀ ਮੈਂ ਛਤਰੀ ਲੈ ਕੇ ਚੱਲਾਂਗਾ, ਕੱਲ ਨੂੰ ਕੀ ਅਲਾਇੰਸ ਹੁੰਦਾ, ਕੀ ਫਾਈਨਲ ਹੁੰਦਾ, ਕੀ ਨਹੀਂ ਹੁੰਦਾ, ਉਹਦੀ ਬਾਅਦ ਹੀ ਡਿਸਕਸ ਕਰਾਂਗੇ। ਫੋਰ ਦਾ ਟਾਈਮਿੰਗ ਅੱਜ ਦੇ ਵਿੱਚ ਸਾਡਾ ਇਹਨਾਂ ਨਾਲ ਕੋਈ ਵੀ ਗੱਠਜੋੜ ਨਹੀਂ। ਦੇਖੋ ਤੁਸੀਂ ਸਭ ਸਿਆਣੇ ਜੇ, ਸਾਡੇ ਸਤਿਕਾਰਯੋਗ ਜੇ, ਸਿਰਫ ਅਸੀਂ ਇੱਕ ਪਾਰਟੀ ਹਾਂ ਜਿਨ੍ਹਾਂ ਨੇ ਘੱਟੋ ਘੱਟ 50 ਧਰਨੇ ਸਰਕਾਰ ਦੇ ਵਿਰੁੱਧ ਲਾਏ, ਚਾਹੇ ਉਹ ਨਸ਼ਿਆਂ 'ਤੇ ਸੀ, ਚਾਹੇ ਰੇਤ 'ਤੇ ਸੀ, ਮਾਈਨਿੰਗ 'ਤੇ ਸੀ, ਮੋਬਾਈਲਾਂ ਦੇ ਵਿੱਚ ਜਿਹੜੇ ਜੇਲ੍ਹਾਂ 'ਚ ਗਏ ਜਾਂ ਹੋਰ ਵੀ ਕਈ ਮੁੱਦੇ ਸੀ। ਤੁਸੀਂ ਸੰਧੂ ਸਾਹਿਬ, ਤੁਸੀਂ ਗਠਜੋੜ ਨੂੰ ਲੈ ਕੇ ਸੌਫਟ ਹੋ ਥੋੜ੍ਹਾ ਜਿਹਾ, ਤੁਸੀਂ ਮੈਂ ਜੇ ਪੋਲੀਟੀਕਲ ਤੌਰ ਦੇ ਉੱਤੇ ਸਮਝਣ ਦੀ ਕੋਸ਼ਿਸ਼ ਕਰਾਂ ਤਾਂ ਤੁਸੀਂ ਇਸ ਤਰੀਕੇ ਦੀ ਸਟੇਟਮੈਂਟ ਦੇ ਰਹੇ ਹੋ ਕਿ ਜੇ 15 ਦਿਨਾਂ ਬਾਅਦ ਸੀਟ ਵੰਡ ਹੋ ਕੇ, 19 ਤਰੀਕ ਦੀ ਮੀਟਿੰਗ ਸੀਟ ਵੰਡ ਹੋ ਕੇ 7-7 ਵਾਲਾ ਫਾਰਮੂਲਾ ਲਾਗੂ ਕਰ ਦਿੱਤਾ, ਤਾਂ ਫਿਰ ਦੁਬਾਰਾ ਗੌਰਵ ਇਹ ਨਾ ਪੁੱਛੇ ਕਿ ਤੁਸੀਂ ਫਲਾਣੀ ਤਰੀਕ ਵਾਲੀ ਡਿਬੇਟ ਦੇ ਵਿੱਚ ਸਟੇਟਮੈਂਟ ਕੁਝ ਵੱਖਰੀ ਦਿੱਤੀ ਸੀ, ਇਸ ਕਰਕੇ ਤੁਸੀਂ ਨਪੇ ਤੁਲੇ ਸ਼ਬਦਾਂ ਦੇ ਵਿੱਚ ਕਹਿ ਰਹੇ ਹੋ ਕਿ ਮਾਮਲਾ ਕਿਸੇ ਵੀ ਪਾਸੇ ਮੁੜ ਸਕਦਾ। ਨਹੀਂ ਨਹੀਂ ਗੌਰਵ ਜੀ, ਦੇਖੋ ਮੈਂ ਕਹਿੰਦਾ ਵੀ ਸਾਰੇ ਸਤਿਕਾਰਯੋਗ ਬੁਲਾ ਰਹੇ ਨੇ, ਅੱਜ ਸਾਰੇ ਨੇ ਇਹੀ ਕੋਟ ਕੀਤਾ ਵੀ ਨਹੀਂ ਅਸੀਂ ਇਕੱਲੇ ਲੜ ਰਹੇ ਹਾਂ। ਮੰਨ ਲਓ ਇਹਨਾਂ ਦਾ, ਮੈਂ ਤਾਂ ਤੁਹਾਡੇ ਜਿਹੜੇ ਅਲਾਇੰਸ ਪਾਰਟਨਰ ਨੇ ਮੈਂ ਉਹਨਾਂ ਦਾ ਜ਼ਿਕਰ ਕਰ ਰਿਹਾ, ਬਾਬ ਗਰੇਵਾਲ ਜੀ ਸਪਸ਼ਟ ਸ਼ਬਦਾਂ ਵਿੱਚ ਕਹਿੰਦੇ ਨੇ ਕੋਰਾ ਜਵਾਬ ਹੈ, ਕਹਿੰਦੇ ਪੰਜਾਬ 'ਚ ਕੋਰਾ ਜਵਾਬ ਹੈ, 13 ਦੀਆਂ 13 ਸੀਟਾਂ 'ਤੇ ਅਸੀਂ ਲੜਾਂਗੇ। ਦੇਖੋ ਇਹ ਇਹਨਾਂ ਦੀ ਆਪਣੀ ਸ਼ਬਦਾਵਲੀ ਹੈ, ਜੋ ਮਰਜ਼ੀ ਕਹਿਣ, ਮੈਂ ਆਪਣੇ ਪਾਰਟੀ ਦੀ ਗੱਲ ਕਰਨੀ ਆ। ਅੱਜ ਦੀ ਡੇਟ ਦੇ ਵਿੱਚ ਸਾਡਾ ਕੋਈ ਅਲਾਇੰਸ ਨਹੀਂ, ਇਹ ਬਿਲਕੁਲ ਕਲੀਅਰ ਸਪਸ਼ਟ ਲਾਈਨ ਹੈ, ਭਾਵੇਂ ਆਖੋ ਤੇ ਮੈਂ 10 ਵਾਰੀ ਦੁਹਰਾ ਦਿੰਦਾ। ਹਾਂ, ਕੱਲ ਨੂੰ ਕੀ ਹੁੰਦਾ ਹੈ, ਕੀ ਫੈਸਲਾ ਹੁੰਦਾ, ਕੀ ਨਹੀਂ ਹੁੰਦਾ, ਪਰ ਅਸੀਂ ਆਪਣੇ ਹਾਈਕਮਾਂਡ ਨੂੰ ਸਭ ਕੁਝ ਦੱਸ ਚੁੱਕੇ ਹਾਂ, ਉਸ ਤੋਂ ਬਾਅਦ ਜਿਹੜਾ ਉਹ ਫੈਸਲਾ ਲੈਣਗੇ ਉਹ ਸਾਰਿਆਂ ਨੂੰ ਮਾਨ ਹੀ ਹੋਏਗਾ। ਠੀਕ ਹੈ, ਨਹੀਂ ਤੁਹਾਡੀ ਸਟੇਟਮੈਂਟ ਇਹ ਫਿਰ ਇਸ਼ਾਰਾ ਕਰ ਰਹੀ ਹੈ ਨਾ ਕਿ ਅੱਜ ਦੀ ਡੇਟ ਦੇ ਵਿੱਚ ਤਾਂ ਆਪਾਂ ਸਾਰੇ ਜਿਹੜੇ ਬੈਠੇ ਹਾਂ ਸਭ ਨੂੰ ਪਤਾ ਕਿ ਕੋਈ ਅਲਾਇੰਸ ਨਹੀਂ ਹੈ, ਸੀਟਾਂ ਦੀ ਵੰਡ ਨਹੀਂ ਹੈ, ਅਲਾਇੰਸ ਬੇਸ਼ੱਕ ਇੰਡੀਆ ਗਠਜੋੜ ਦੇ ਵਿੱਚ ਦੋਵੇਂ ਪਾਰਟੀਆਂ ਹੈਗੀਆਂ ਨੇ। ਪੁਨਰ ਸਾਹਿਬ ਥੋੜ੍ਹੀ ਜਿਹੀ ਵੇਟ ਕਰਿਓ, ਮੈਂ ਇੱਕ ਛੋਟਾ ਜਿਹਾ ਰਿਐਕਸ਼ਨ ਜ਼ਰੂਰ ਲੈਣਾ ਪਹਿਲਾਂ ਅਹਿਬਾਬ ਗਰੇਵਾਲ ਜੀ ਤੋਂ। ਅਹਿਬਾਬ ਗਰੇਵਾਲ ਜੀ, ਤੁਸੀਂ ਬੜਾ ਖੁੱਲ੍ਹ ਕੇ ਕਹਿ ਰਹੇ ਹੋ ਕਿ ਕੋਰਾ ਜਵਾਬ ਹੈ 13 ਦੀਆਂ 13 ਸੀਟਾਂ 'ਤੇ ਇੱਕ ਚੰਡੀਗੜ੍ਹ ਦੀ ਸੀਟ ਦੇ ਲਈ, ਪਰ ਦੇਖੋ ਗੱਲ ਇਹ ਕਿ ਸਿਆਸਤ ਦੇ ਵਿੱਚ ਪੋਸੀਬਲ ਤਾਂ ਹਰ ਚੀਜ਼ ਹੁੰਦੀ ਹੈ ਨਾ, ਹੋ ਸਕਦਾ ਕਿ ਹੋ ਜਾਵੇ ਗਠਜੋੜ, ਜੇ ਹੁਣ ਹਾਈਕਮਾਨ ਦਾ ਫਰਮਾਨ ਆ ਗਿਆ ਤਾਂ ਮੁੜਿਆ ਤੁਹਾਡੇ ਤੋਂ ਵੀ ਨਹੀਂ ਜਾਣਾ। ਨਹੀਂ ਨਹੀਂ, ਅਸੀਂ ਸਿਧਾਂਤਾਂ ਤੇ ਰਹਿੰਦੇ ਹਾਂ, ਸਾਡੀ ਲੀਡਰਸ਼ਿਪ ਸਾਨੂੰ ਕਲੀਅਰ ਕਹਿ ਗਈ ਹੈ, ਅੱਜ ਕੱਲ ਪਰਸੋਂ ਲੋਕ ਸਭਾ ਤੱਕ ਪੰਜਾਬ ਤੇ ਚੰਡੀਗੜ੍ਹ ਵਿੱਚ ਕਾਂਗਰਸ ਨਾਲ ਕੋਈ ਸਮਝੌਤਾ ਨਹੀਂ। ਐਂਡ ਆ ਆਰਟੀਕਲ ਹੈ ਜੀ, ਵਾਈ ਦ ਕਾਂਗਰਸ ਨੀਡਸ ਇੰਡੀਆ, ਕਿਉਂਕਿ ਤੇਲੰਗਾਨਾ ਚ ਇਕੱਲੇ ਚ ਆ ਗਏ, ਇਹਨਾਂ ਨੂੰ ਇੱਕ ਗੱਲ ਸਮਝ ਨਹੀਂ ਪਏਗੀ ਕਿ ਕੱਲ ਖਡਿਆਲ ਸਾਹਿਬ ਬੜਾ ਬੋਲ ਰਹੇ ਸੀ, ਤੁਸੀਂ 2 ਸੀਟਾਂ ਦੇ ਤੁਸੀਂ ਵੀ ਨਿਬੜ ਗਏ ਹੋ, ਕਿ ਤੁਸੀਂ ਹੁਣ ਬਾਕੀ ਦੇ ਦੇਸ਼ ਚ ਇਹ ਸਮਝੋ ਕਿ ਤੁਹਾਡਾ ਮੱਧਿਆ ਪ੍ਰਦੇਸ਼, ਛੱਤੀਸਗੜ੍ਹ ਤੇ ਰਾਜਸਥਾਨ ਚ ਇਹ ਹਾਲ ਤਾਂ ਹੋਇਆ ਐਰੋਗੈਂਸ ਕਰਕੇ, ਪਹਿਲੀ ਗੱਲ। ਸੋ ਅਸੀਂ ਕਲੀਅਰ ਹਾਂ ਸਰ, ਬੜਾ ਕਲੀਅਰ ਹਾਂ, ਅੱਜ ਕੱਲ ਪਰਸੋਂ ਚੌਥੇ ਲੋਕ ਸਭਾ ਇਲੈਕਸ਼ਨ ਤੱਕ ਇਹਨਾਂ ਦੇ MPਾਂ ਨੂੰ ਆਪਣੀ ਕੁਰਸੀਆਂ ਦੀ ਪਈ ਹੈ ਕਿ ਹੁਣ ਸ਼ਾਇਦ ਮੇਰੀ ਬਚ ਜਾਵੇ, ਅਸੀਂ ਕਾਂਗਰਸ ਨਾਲ ਨਹੀਂ ਆ ਰਹੇ। ਬਾਕੀ ਦੇ ਦੇਸ਼ ਚ ਜਿੱਥੇ ਫਾਸੀਵਾਦੀ ਤਾਕਤਾਂ ਜੋਰ ਮਾਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਉਹਨਾਂ ਨੂੰ ਹਰਾਉਣ ਲਈ ਅਸੀਂ ਤਤਪਰ ਹਾਂ, TMC ਤਤਪਰ ਹੈ, NCP ਤਤਪਰ ਹੈ, ਸਾਰੇ ਇੰਡੀਆ ਦੇ ਗੱਠਜੋੜ ਲੋਕ ਤਤਪਰ ਹੈ। ਪਰ ਦੇਖੋ ਸਵਾਲ ਤਾਂ ਫਿਰ ਘੁੰਮ ਫਿਰ ਕੇ ਉੱਥੇ ਆ ਕੇ ਖੜਾ ਹੋ ਜਾਂਦਾ ਹੈ ਕਿ ਜੇ ਹੁਣ ਤੁਸੀਂ ਸਾਰੇ ਇਕੱਠੇ ਹੋ ਤੇ ਅਲੱਗ ਅਲੱਗ ਲੜੋਗੇ ਤਾਂ ਕਿਵੇਂ ਤੁਸੀਂ ਜਿਹੜੇ ਆਪੋਜੀਸ਼ਨ ਜਿਹਨੂੰ BJP ਤੁਸੀਂ ਕਹਿ ਰਹੇ ਹੋ ਕਿਵੇਂ ਹਰਾ ਲਓਗੇ ਸਰ, ਕਿਵੇਂ ਉਹ ਗੱਠਜੋੜ ਦਾ ਮਤਲਬ ਕੀ ਰਹਿ ਜਾਏਗਾ? ਦੱਸ ਦਾ। ਚਲੋ ਮੈਂ ਇੱਕ ਹੋਰ ਛੋਟਾ ਜਿਹਾ ਸਵਾਲ ਪੁੱਛਦਾ, ਮੈਂ ਉਸ ਤੋਂ ਬਾਅਦ ਭੁੱਲਰ ਜੀ ਦਾ ਰੁੱਖ ਕਰਨਾ, ਇੱਕ ਇੱਕ ਤੁਸੀਂ ਵੋਟਰ ਦੇ ਤੌਰ ਦੇ ਉੱਤੇ ਸੋਚ ਕੇ ਦੇਖੋ, ਇੱਕ ਵੋਟਰ ਹੈ ਜਿਹੜਾ BJP ਨੂੰ ਵੋਟ ਨਹੀਂ ਕਰਨਾ ਚਾਹੁੰਦਾ, ਉਹ ਹੁਣ ਕਿਸ ਨੂੰ ਕਰਿਓ, ਅਲਾਇੰਸ ਨੂੰ ਦੇਖੇਗਾ ਕਿ ਕਿਹੜੇ ਅਲਾਇੰਸ ਨੂੰ, ਜਿਹੜਾ ਇੰਡੀਆ ਗਠਜੋੜ ਸੁਣ ਕੇ ਜਿਸ ਨੂੰ ਲੱਗ ਰਿਹਾ ਕਿ ਹਾਂ ਇਸ ਗਠਜੋੜ ਨੂੰ ਵੋਟ ਦੇਣਾ ਯਾਰ, ਜਦੋਂ ਦੋ ਉਮੀਦਵਾਰ ਅਲੱਗ ਅਲੱਗ ਖੜੇ ਹੋ ਜਾਣਗੇ ਜਾ ਕੇ, ਤਾਂ ਫਿਰ ਉਹ ਕਿਹਨੂੰ ਵੋਟ ਕਰੇਗਾ? ਇਹੀ ਤਾਂ ਖੂਬਸੂਰਤੀ ਹੈ ਡੈਮੋਕਰੇਸੀ ਦੀ ਗੌਰਵ ਜੀ, ਇਹੀ ਤਾਂ ਡੈਮੋਕਰੇਸੀ ਦੀ ਖੂਬਸੂਰਤੀ ਹੈ ਕਿ ਇੱਕ ਪਾਸੇ ਇੰਡੀਆ ਹੋਊਗਾ, ਇੱਕ ਪਾਸੇ NDA ਹੋਊਗਾ, ਪਰ ਖੂਬਸੂਰਤੀ ਇਹ ਹੈ ਇਸ ਦੇਸ਼ ਦੀ ਕਿ ਇਸ ਦੇਸ਼ ਦੀ ਵਿਭਿੰਨਤਾ ਵਿੱਚ ਇਹ ਹੋਊਗਾ ਸਰ। ਮੈਂ ਉਹੀ ਤਾਂ ਸਮਝਣਾ ਚਾਹ ਰਿਹਾ ਕਿ ਪੰਜਾਬ ਦੇ ਵੋਟਰ ਨੂੰ ਇੱਕ ਪਾਸੇ ਇੰਡੀਆ ਕਿਵੇਂ ਦਿਖੂਗਾ, ਇੱਕ ਪਾਸੇ BJP ਤੇ ਇੱਕ ਪਾਸੇ ਹੋਏਗਾ ਕਾਂਗਰਸ ਦਾ ਉਮੀਦਵਾਰ, ਇੱਕ ਪਾਸੇ ਹੋਏਗਾ ਆਮ ਆਦਮੀ ਪਾਰਟੀ ਦਾ ਉਮੀਦਵਾਰ, ਇੰਡੀਆ ਗਠਜੋੜ ਕਿੱਥੇ ਦਿਖੇਗਾ? ਪੰਜਾਬ ਦਾ ਵੋਟਰ ਇੰਡੀਆ ਨੂੰ ਦੇਖੇ, ਪੰਜਾਬ ਦਾ ਵੋਟਰ ਪੰਜਾਬ ਨੂੰ ਦੇਖੇ, ਪੰਜਾਬ ਦਾ ਵੋਟਰ ਇਹ ਦੇਖੇ ਕਿ ਪੰਜਾਬ ਦੇ ਵੋਟਰ ਨੇ ਫਕਰ ਨਾਲ ਫਾਸੀਵਾਦੀ ਤਰ੍ਹਾਂ ਥੋੜੀ ਕਨਫਿਊਜ਼ਨ ਵਾਲੀ ਸਥਿਤੀ ਹੈ ਸਰ। ਗੱਲ ਇਹੀ ਹੈ
ਕਿ ਫਿਰ ਟੀਐਮਸੀ ਵਾਲੇ ਕਹਿਣਗੇ ਕਿ ਮਮਤਾ ਦੇ ਸੂਬੇ ਦੇ ਵਿੱਚ ਉਹ ਕਹਿਣਗੇ ਕਿ ਟੀਐਮਸੀ ਵਾਲੇ ਜਿਹੜੇ ਵੋਟਰ ਨੇ ਇੱਥੇ ਅਲੱਗ ਤਰੀਕੇ ਨਾਲ ਦੇਖਣ, ਬਿਹਾਰ ਦੇ ਵਿੱਚ ਨਿਤੀਸ਼ ਕੁਮਾਰ ਕਹਿਣਗੇ ਕਿ ਇੱਥੇ ਦੇ ਵੋਟਰ ਅਲੱਗ ਤਰੀਕੇ ਨਾਲ ਦੇਖਣ, ਸਿਚੁਏਸ਼ਨ ਹੈਂਡਲ ਹੋਏਗੀ? ਇੱਕ ਵੱਡਾ ਸਵਾਲ ਹੈ, ਥੋੜਾ ਵੇਟ ਕਰੋ ਸਰ, ਮੈਂ ਤੁਹਾਡੇ ਕੋਲ ਆਉਣਾ। ਮੈਂ ਇੱਕ ਵਾਰ ਭੁੱਲਰ ਜੀ ਦਾ ਰੁੱਖ ਕਰਵਾ। ਭੁੱਲਰ ਜੀ, ਦੇਖੋ ਬਹੁਤ ਸਾਰੀਆਂ ਚਰਚਾਵਾਂ ਦੇ ਵਿਚਾਲੇ ਕੁਝ ਅੰਕੜੇ ਪਿਛਲੇ ਕੁਝ ਇਲੈਕਸ਼ਨ ਦੇ ਸਾਡੇ ਸਾਹਮਣੇ ਨੇ। ਮੈਂ ਬੀਜੇਪੀ ਤੇ ਅਕਾਲੀ ਦਲ ਦਾ ਜ਼ਿਕਰ ਕਰ ਰਿਹਾ। 2019 ਦੇ ਵਿੱਚ ਜਦੋਂ ਤੁਸੀਂ ਲੋਕ ਸਭਾ ਦੀਆਂ ਸੀਟਾਂ ਕੁਝ ਜਿੱਤਣ ਦੇ ਵਿੱਚ ਕਾਮਯਾਬ ਰਹੇ, ਟੋਟਲ 4 ਦੋਵੇਂ ਪਾਰਟੀਆਂ, ਪਰ 2022 ਤੇ 2017 ਦੀਆਂ ਵਿਧਾਨ ਸਭਾ ਚੋਣਾਂ ਨੂੰ ਮੈਂ ਕੰਪੇਅਰ ਕਰਾਂ ਤਾਂ 2017 ਚ 10 ਸਾਲ ਦੀ ਐਂਟੀ ਇਨਕੰਬੈਂਸੀ ਦੇ ਬਾਵਜੂਦ ਅਕਾਲੀ ਦਲ 18 ਸੀਟਾਂ ਦੇ ਉੱਤੇ ਪਹੁੰਚਣ 'ਚ ਕਾਮਯਾਬ ਰਿਹਾ, ਪਰ 2022 ਚ ਜਦੋਂ ਤੁਸੀਂ ਵੱਖਰੋ ਵੱਖਰੇ ਹੋ ਕੇ ਲੜੇ ਤਾਂ ਫਿਰ ਅਕਾਲੀ ਦਲ 3 ਸੀਟਾਂ 'ਤੇ, ਇੱਕ BSP ਨੂੰ ਆ ਗਈ ਅਤੇ 2 ਸੀਟਾਂ ਦੇ ਉੱਤੇ BJP ਸਿਮਟ ਗਈ। ਹੁਣ ਪੁਆਇੰਟ ਇਹ ਹੈ ਕਿ ਤੁਹਾਨੂੰ ਨਹੀਂ ਲੱਗ ਰਿਹਾ ਕਿ ਜੇ ਇਕੱਠੇ ਹੁੰਦੇ, ਮੈਂ ਚਾਹੇ ਫਿਰ ਸੰਗਰੂਰ ਬਾਈ ਇਲੈਕਸ਼ਨ ਦਾ ਜ਼ਿਕਰ ਕਰ ਲਵਾਂ, ਚਾਹੇ ਜਲੰਧਰ ਬਾਈ ਇਲੈਕਸ਼ਨ ਦਾ ਜ਼ਿਕਰ ਕਰ ਲਵਾਂ, ਬੜੇ ਅੰਕੜੇ ਜੋੜ ਜੋੜ ਕੇ ਦਿਖਾਏ ਗਏ ਨੇ ਤੁਹਾਡੇ, ਉਹ ਫਿਰ ਇਸ਼ਾਰਾ ਕਰਦੇ ਨੇ ਕਿ ਰਖੜਾ ਸਾਹਿਬ ਦੀ ਗੱਲ 'ਚ ਦਮ ਤਾਂ ਹੈ ਕਿ ਦੋਵੇਂ ਚਾਹੁੰਦੇ ਨੇ ਕਿ ਗੱਠਜੋੜ ਕਰ ਲਈਏ। ਗੌਰਵ ਜੀ, ਗੱਲ ਇਸ ਤਰ੍ਹਾਂ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਿਧਾਂਤਾਂ ਦੇ ਉੱਤੇ ਲੜਾਈ ਲੜ ਰਿਹਾ ਹੈ, ਔਰ ਅੱਜ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੀ ਜਨਤਾ ਦੇ ਨਾਲ ਖੜਾ ਹੈ। ਇਸ ਕਰਕੇ ਅਸੀਂ ਉਸ ਗੱਠਜੋੜ ਬਾਰੇ ਸੋਚ ਹੀ ਨਹੀਂ ਸਕਦੇ ਅਜੇ ਕਿ ਸਾਡਾ ਗੱਠਜੋੜ BJP ਨਾਲ ਹੋਏਗਾ, ਜਦੋਂ ਤੱਕ ਕਿ ਕਿਸਾਨ ਵਿਰੋਧੀ ਗੱਲਾਂ ਕਰਨਗੇ, ਕਿਸਾਨਾਂ ਦੇ ਹੱਕਾਂ ਦੀ ਗੱਲ ਨਹੀਂ ਆਏਗੀ। ਜਿਹੜੇ 3 ਬਿੱਲ ਸੀਗੇ ਉਹਨਾਂ ਨੂੰ ਪ੍ਰੋਪਰ ਤੌਰ ਦੇ ਉੱਤੇ ਵਾਪਸ ਲੈ ਕੇ ਕਿਸਾਨਾਂ ਦੇ ਜਿਹੜੇ ਗੱਲਾਂ ਸੀ ਉਹਨਾਂ ਦੇ ਪੂਰੇ ਨਹੀਂ ਉਤਰਨਗੇ, ਅਸੀਂ ਇਹਨਾਂ ਦੇ ਨਾਲ ਨਹੀਂ ਜਾ ਸਕਦੇ। ਠੀਕ ਹੈ। ਦੂਸਰੀ ਗੱਲ, ਮੈਂ ਆਬਾਬ ਗਰੇਵਾਲ ਜੀ ਨੂੰ ਕਹਾਂਗਾ ਕਿ ਇਹਨਾਂ ਨੂੰ ਤੇ 5 ਸਟੇਟਾਂ 'ਚ ਲੋਕਾਂ ਨੇ ਔਕਾਤ ਦਿਖਾ ਤੀ ਨੋਟਾਂ ਤੋਂ ਥੱਲੇ ਜਿਹੜਾ ਵੋਟਾਂ ਦੇ ਕੇ, ਔਰ ਇਹ ਸਾਡਾ ਫਿਕਰ ਨਾ ਕਰਨ, ਇਹਨਾਂ ਦੇ ਹੁਣੇ ਦੂਸਰੇ ਚੈਨਲ ਦੇ ਉੱਤੇ ਬੈਠੇ ਹੋਏ ਪ੍ਰਵਕਤਾ ਪਹਿਲਾਂ ਸਲਾਹ ਕਰਕੇ ਆ ਜਾਣ ਘਰੇ ਵੀ ਦੂਸਰੇ ਪ੍ਰਵਕਤਾ ਦੇ ਕਹਿ ਰਹੇ ਵੀ ਅਸੀਂ ਗੱਠਜੋੜ ਕਰਨਾ ਚਾਹੁੰਦੇ ਹਾਂ। ਮਲਹੋਤਰਾ ਸਾਹਿਬ ਨੂੰ ਫੋਨ ਕਰਕੇ ਪੁੱਛ ਲਓ, ਤੁਸੀਂ ਹੁਣੇ ਲੈ ਲਓ ਲਾਈਨ ਦੇ ਉੱਤੇ, ਮੇਜਰ ਮਲਹੋਤਰਾ ਦੇ ਕਹਿ ਰਹੇ ਨੇ ਅਸੀਂ ਗੱਠਜੋੜ ਕਰਨ ਨੂੰ ਤਿਆਰ ਹੈ, ਤੇ ਆਬਾਬ ਗਰੇਵਾਲ ਜੀ ਤੇ ਆ ਕੇ ਥਾਪੀਆਂ ਦੇ ਰਹੇ ਨੇ ਅਸੀਂ ਗੱਠਜੋੜ ਕਰਨ ਨੂੰ ਤਿਆਰ ਨਹੀਂ ਹੈਗੇ। ਔਰ ਇਹ ਕੀ ਗੱਠਜੋੜ ਉਸੇ ਪਾਰਟੀ ਨਾਲ ਕਰਨਗੇ ਵੀ ਜਿਹਨਾਂ ਦੀ ਜਾ ਕੇ ਮਿੰਨਤਾਂ ਕਰਦੇ ਰਹੇ, ਔਰ ਜਿਹੜਾ ਇੱਕ MP ਜਿਹੜਾ ਕਰਪਸ਼ਨ ਦੇ ਵਿੱਚ 375 ਕਰੋੜ ਰੁਪਏ ਦੇ ਘਰੋਂ ਨਿਕਲਿਆ, ਹੁਣ ਇਹਦੇ ਕਰਪਸ਼ਨ ਦੀ ਕਹਿੰਦੇ ਅਗੇਂਸਟ ਆ ਅਸੀਂ, ਭਾਵੇਂ ਇਹਨਾਂ ਦੇ ਅੱਧੇ ਮੀਟਰ ਜਿਹੜੇ ਦਿੱਲੀ ਦੀ ਜੇਲ੍ਹ 'ਚ ਬੈਠੇ ਨੇ, ਤਿਹਾੜ ਜੇਲ੍ਹ ਦੇ ਵਿੱਚ, ਤੇ ਸੁਪਰੀਮੋ ਵੀ ਜਾਣ ਨੂੰ ਤਿਆਰ ਬੈਠੇ ਨੇ ਜੀ, ਤੇ ਮਤਲਬ ਇਹ ਸਮਝੌਤਾ ਉਹਨਾਂ ਨਾਲ ਕਰਦੇ ਫਿਰਦੇ ਆ। ਅਹਿਬਾਬ ਜੀ ਥੋੜਾ ਵੇਟ ਕਰੋ, ਇੱਕ ਵਾਰੀ ਗੱਲ ਕੰਪਲੀਟ ਕਰ ਲੈਣ ਦਿਓ। ਗੌਰਵ ਜੀ, ਅਹਿਬਾਬ ਗਰੇਵਾਲ ਜੀ ਨੂੰ ਤੁਸੀਂ ਬਥੇਰਾ ਟਾਈਮ ਦੇ ਲਿਆ, ਬਥੇਰਾ ਇਹਨਾਂ ਨੇ ਜੋ ਬੋਲਣਾ ਸੀ ਬੋਲ ਲਿਆ, ਮੇਰੀ ਗੱਲ ਤੁਸੀਂ ਗੱਲ ਕਰੋ। ਠੀਕ ਹੈ, ਤੁਸੀਂ ਗੱਲ ਕੰਪਲੀਟ ਕਰੋ ਤੁਸੀਂ ਆਪਣੀ। ਗੱਲ ਇਸ ਤਰ੍ਹਾਂ ਹੈ ਕਿ ਸਟੇਜ ਦੇ ਉੱਤੇ ਚੜ੍ਹ ਕੇ ਸਰਦਾਰ ਭਗਵੰਤ ਮਾਨ ਨੂੰ, ਸਰਦਾਰ ਸੁਖਬੀਰ ਬਾਦਲ, ਮਜੀਠੀਆ, ਅਕਾਲੀ ਦਲ, ਇਹੀ ਯਾਦ ਆਉਂਦਾ ਰਹਿੰਦਾ, ਸੋਂਦਿਆਂ ਜਾਗਦਿਆਂ ਉੱਠਦਿਆਂ ਬਹਿੰਦਿਆਂ, ਤਾਂ ਉਹੀ ਹਾਲ ਇਹਨਾਂ ਪ੍ਰਵਕਤਾ ਜਿਹੜੇ ਉਹਨਾਂ ਦਾ, ਇਹਨਾਂ ਨੂੰ ਅਕਾਲੀ ਦਲ ਤੋਂ ਸਵਾਈ ਕੋਈ ਯਾਦ ਹੀ ਨਹੀਂ ਆਉਂਦਾ, ਕੋਈ ਡਰ ਹੀ ਅਕਾਲੀ ਦਲ ਤੋਂ ਇਹਨਾਂ ਨੂੰ, ਹੋਰ ਕਿਤੋਂ ਡਰ ਹੀ ਨਹੀਂ ਹੈਗਾ। ਠੀਕ, ਚਲੋ ਤੁਹਾਡੀ ਸਟੇਟਮੈਂਟ ਆ ਗਈ, ਉਮੀਦ ਹੈ। ਹੁਣ ਮੈਂ ਛੋਟੇ ਬਿਆਨ ਲੈ ਲਵਾਂ, 30 ਸੈਕਿੰਡ ਦੇ ਪਾਊਂਗਾ ਅਹਿਬਾਬ ਜੀ, ਕਮਲ ਜੀ ਬਹੁਤ ਦੇਰ ਦੇ ਵੇਟ ਕਰ ਰਹੇ ਨੇ। ਸੌਰੀ, ਅਸੀਂ ਇਕੱਲੇ ਜਿੱਤੇ ਹਾਂ, ਅਸੀਂ ਇਕੱਲੇ ਲੜਾਂਗੇ, ਅਸੀਂ ਜਿੱਤਾਂਗੇ। ਐਂਡ RPS ਮਲਹੋਤਰਾ ਜੀ ਨੇ ਕਿਹਾ ਸੀਗਾ ਕਿ ਪੰਜਾਬ ਤੋਂ ਬਾਅਦ, ਪਹਿਲੀ ਗੱਲ। ਦੂਜੀ ਗੱਲ, ਸਿਧਾਂਤਾਂ ਦੇ ਲੜਾਈ ਜੇ ਕਰਦੇ ਹੋ ਤਾਂ ਬਾਈ ਪਰਸਨਲ ਅਟੈਕ ਹੀ ਕਰੀ ਤੁਰੀ ਜਾਂਦੇ ਉਹਨਾਂ ਦੇ, ਸਿਧਾਂਤ ਤੁਹਾਡੇ ਕਿੱਥੇ ਬਣ ਗਏ, ਉਹ ਰਹਿਣ ਦਿਓ। ਥਰਡਲੀ, ਮੋਸਟ ਇੰਪੋਰਟੈਂਟਲੀ ਸਰ, ਮੈਂ ਬਾਰ ਬਾਰ ਕੈਟਾਗੋਰਿਕਲੀ ਕਹਿ ਰਿਹਾ, ਕਾਂਗਰਸ ਨਾਲ ਪੰਜਾਬ ਦੇ ਵਿੱਚ ਕੋਈ ਸਮਝੌਤਾ ਨਹੀਂ, ਚੰਡੀਗੜ੍ਹ ਚ ਕੋਈ ਸਮਝੌਤਾ ਨਹੀਂ, ਪੰਜਾਬ ਚੋਂ ਬਾਹਰ ਜਿੱਥੇ ਵੀ ਪਰਿਵਾਰਵਾਦ, ਸਲਾਹ ਕਰਕੇ ਫੋਨ ਕਰਕੇ ਪੁੱਛ ਲਓ, ਤੁਸੀਂ ਤਿਆਰ ਖੜੇ, ਬਸ ਇੰਨਾ ਟਾਈਮ ਹੋਊਗਾ, ਅਗਲੀ ਆਪਣੀ ਵਾਰੀ ਚ ਬੋਲੂਗਾ। ਠੀਕ ਹੈ, ਕਮਲਜੀਤ ਸੋਈ ਜੀ, ਤੁਸੀਂ ਕੁਝ ਕਹਿਣਾ ਵੀ ਚਾਹ ਰਹੇ ਸੀ, ਤੇ ਇਸ ਵਿਚਾਲੇ ਸਵਾਲ ਵੀ ਹੈ ਕਿ ਜਿਹੜਾ ਚਾਹੁੰਦੇ ਨੇ ਨਹੀਂ ਚਾਹੁੰਦੇ, ਇਸ ਸਭ ਦੇ ਵਿਚਾਲੇ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਇਹ ਗੱਠਜੋੜ ਨੂੰ ਲੈ ਕੇ ਕੋਈ ਗੱਲਬਾਤ ਕਿਤੇ ਚੱਲ ਰਹੀ ਹੈ ਕਿ ਨਹੀਂ। ਵਾਰ ਵਾਰ ਤੁਹਾਡੇ ਵਿਰੋਧੀ ਕਹਿੰਦੇ ਨੇ ਕਿ ਇਹ ਤਾਂ ਪੱਕੇ ਮਿਲੇ ਹੋਏ ਨੇ, ਇਹਨਾਂ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਕੱਠੇ ਹੋ ਹੀ ਜਾਣਾ, ਚਾਹੇ ਆਮ ਆਦਮੀ ਪਾਰਟੀ ਹੋਵੇ ਚਾਹੇ ਕਾਂਗਰਸ ਹੋਵੇ। ਗੌਰਵ ਜੀ, ਪਹਿਲਾਂ ਤਾਂ ਮੈਨੂੰ ਨਾ ਤੁਹਾਡੀ ਗੱਲ ਤੇ ਬੜਾ ਸਖਤ ਇਤਰਾਜ਼ ਸੀਗਾ, ਜਦੋਂ ਤੁਸੀਂ ਕਿਹਾ ਕਿ ਲੋਕ BJP ਨੂੰ ਵੋਟ ਨਹੀਂ ਪਾਉਣਾ ਚਾਹੁੰਦੇ, ਲੋਕਾਂ ਨੇ BJP ਨੂੰ ਹੀ ਤੇ ਵੋਟ ਪਾਉਣਾ ਚਾਹੁੰਦੇ ਨੇ। ਮੈਂ ਤੁਹਾਨੂੰ ਇੱਕ ਅੰਕੜੇ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਕਰ ਦਵਾਂ, ਮੈਂ ਫੋਰ ਐਗਜ਼ਾਮਪਲ ਲਿਆ ਸੀ, ਮੈਂ ਉਹਨੂੰ ਹੋਰ ਸ਼ਬਦਾਂ ਦੇ ਵਿੱਚ ਘੁਮਾ ਕੇ ਵੀ ਕਹਿ ਸਕਦੇ ਹਾਂ ਕਿ ਜਿਹੜੇ ਲੋਕ ਚਾਹੁੰਦੇ ਨੇ ਵੋਟ ਇੰਡੀਆ ਅਲਾਇੰਸ ਨੂੰ ਕਰਨਾ, ਇਹ ਦੁਰਸਤ ਮੈਨੂੰ ਲੱਗਦਾ। ਏਦਾਂ ਨਾ ਕਿਹਾ ਕਰੋ ਕਿ BJP ਨੂੰ ਵੋਟ ਨਹੀਂ ਪਾਉਣਾ ਚਾਹੁੰਦੇ, ਤੁਸੀਂ ਆਪਣੇ ਚੈਨਲ ਦੀ TRP ਘੱਟ ਕਰ ਲੋਗੇ, ਕਿਉਂਕਿ ਹਿੰਦੁਸਤਾਨ ਦੇ ਵਿੱਚ ਜੇ 400 ਪਾਰ BJP ਏਮ ਕਰ ਰਹੀ ਹੈ, ਜੇ ਹੁਣ ਸਾਡੀ
18 ਸੂਬਿਆਂ ਦੀ ਸਾਡੀ ਸਰਕਾਰ ਹੈ ਤੇ ਲੋਕੀ ਬੀਜੇਪੀ ਨੂੰ ਹੀ ਵੋਟ ਪਾਉਣਾ ਚਾਹੁੰਦੇ ਨੇ। ਮੈਂ ਤੁਹਾਨੂੰ ਪੰਜਾਬ ਦੀ ਗੱਲ ਦੱਸ ਦਿੰਦਾ, ਪੰਜਾਬ ਚ ਸਾਡਾ ਸਟ੍ਰਾਈਕ ਰੇਟ ਸਭ ਤੋਂ ਜ਼ਿਆਦਾ ਰਹਿੰਦਾ ਰਿਹਾ। ਜੇ ਅਸੀਂ 3 ਸੀਟਾਂ ਲੜਦੇ ਰਹੇ ਹਾਂ ਤੇ 2 ਜਿੱਤੇ ਆ, ਕਦੀ 3 ਜਿੱਤੇ ਆ। ਜੇ 2 ਜਿੱਤੇ ਆ ਤੇ ਸਾਡਾ ਸਟ੍ਰਾਈਕ ਰੇਟ ਕਿੰਨਾ ਰਿਹਾ? 67%। ਤੇ ਜੇ 3 ਦੇ ਜਿੱਤੇ ਆ 100% ਸਾਡਾ ਸਟ੍ਰਾਈਕ ਰੇਟ ਰਹਿੰਦਾ ਰਿਹਾ। ਬਾਕੀ ਜਿੱਥੋਂ ਤੱਕ ਹਿੰਦੀ ਬੈਲਟ ਦੀ ਗੱਲ ਹੈ, ਹਿਮਾਚਲ ਦੀਆਂ ਪਿਛਲੀ ਵਾਰੀ 4 ਦੀਆਂ 4, ਜੰਮੂ ਕਸ਼ਮੀਰ ਦੀਆਂ ਸਾਰੀਆਂ ਸੀਟਾਂ, ਰਾਜਸਥਾਨ ਦੀਆਂ ਸਾਰੀਆਂ ਸੀਟਾਂ, ਦਿੱਲੀ ਦੀਆਂ ਸਾਰੀਆਂ ਸੀਟਾਂ। ਉਹ ਯਾਰ ਆ ਮੁੰਗੇਰੀ ਲਾਲ ਦੇ ਹਸੀਨ ਸੁਪਨੇ ਦੇਖ ਰਹੇ ਨੇ, ਜਿੰਨਾ ਜਿੰਨਾ ਗੱਠਜੋੜ ਕਰਨਾ ਕਰੇ, ਜਿੰਨੇ ਕਰਨਾ ਨਾ ਕਰੇ। ਬੀਜੇਪੀ ਇਸ ਵਕਤ ਅਕਾਲੀ ਦਲ ਨੂੰ ਕਹਿ ਰਹੇ ਹੋ ਸੋਈ ਸਾਹਿਬ ਕਿ ਮੁੰਗੇਰੀ ਲਾਲ ਦੇ ਸੁਪਨੇ ਕੌਣ ਦੇਖ ਰਿਹਾ? ਦੇਖੋ ਇਹਨਾਂ ਨੂੰ, ਜਿੰਨੇ ਵੀ ਦੇਖੋ ਇਸ ਵਕਤ ਅਕਾਲੀ ਦਲ ਸਾਡਾ ਭਾਈਵਾਲ ਰਿਹਾ 20-25 ਸਾਲ। ਅਕਾਲੀ ਦਲ ਨੂੰ ਅਸੀਂ ਇੰਨੀ ਸਖ਼ਤ ਸ਼ਬਦਾਵਲੀ ਵੀ ਇਹਨਾਂ ਵਾਸਤੇ ਯੂਜ਼ ਨਹੀਂ ਕਰਦੇ ਕਿਉਂਕਿ ਭਾਈਵਾਲ ਰਹੇ ਆ। ਦੂਜੇ ਪਾਸੇ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਆ ਕਹਿੰਦੇ ਨਾ 3 ਕਾਨੂੰਨ ਇਹਨਾਂ ਨੇ, ਜਦੋਂ ਖੇਤੀ ਦੇ ਕਾਨੂੰਨਾਂ ਦੀ ਗੱਲ ਕਰਦੇ ਨੇ, ਇਹਨਾਂ ਨੂੰ ਪੁੱਛ ਲਿਓ ਭਰਾ ਨੇ ਸਾਡੇ ਭੁੱਲਰ ਸਾਹਿਬ, ਵੀ MP ਚ, ਛੱਤੀਸਗੜ੍ਹ ਚ, ਰਾਜਸਥਾਨ ਚ ਵੀ ਐਗਰੀਕਲਚਰ ਹੈ ਔਰ MP ਇਸ ਵਕਤ ਹਾਈਐਸਟ ਵੀਟ ਪ੍ਰੋਡਿਊਸਿੰਗ ਸਟੇਟ ਹੈ। ਜੇ ਉੱਥੋਂ ਦੇ ਕਿਸਾਨ ਸਾਨੂੰ ਐਡਾ ਮੈਸਿਵ ਮੈਜੋਰਟੀ ਦੇ ਕੇ ਆ ਸਕਦੇ ਨੇ ਤੇ ਪੰਜਾਬ ਦੇ ਕਿਸਾਨਾਂ ਦੀ ਇਨਕਮ ਵੀ ਬਹੁਤ ਵਧੀ ਹੈ। ਆ ਤੇ ਇਹਨਾਂ ਨੇ ਜੋ ਆਮ ਆਦਮੀ ਪਾਰਟੀ ਨੇ ਲੋਟੂ ਟੋਲਾ ਬਣਾ ਕੇ ਪੰਜਾਬ ਨੂੰ ਲੁੱਟਿਆ, ਜਿੱਦਾਂ ਇਹਨਾਂ ਨੇ ਦਿੱਲੀ ਚ ਲੁੱਟਿਆ ਸ਼ਰਾਬ ਦੇ 300-334 ਕਰੋੜ ਦਾ ਅਜੇ ਵੀ ਇਹਨਾਂ ਦੇ ਉੱਪਰ ਟ੍ਰੇਲ ਜਿਹੜੀ ਸੁਪਰੀਮ ਕੇਸ ਦੀ ਹੋ ਕੀਤੀ ਹੈ ਚਲੋ ਸਹੀ ਸਾਹਿਬ ਮੈਂ ਇੱਕ ਇੱਕ ਐਗਜ਼ਾਮਪਲ ਦਾ ਜ਼ਿਕਰ ਕੀਤਾ ਸੀ ਮੈਂ ਇੱਕ ਹੋਰ ਐਗਜ਼ਾਮਪਲ ਦਾ ਜ਼ਿਕਰ ਕਰਦਾ ਇੱਕ ਸੈਕਿੰਡ ਸੋਰੀ ਇੱਕ ਸੈਕਿੰਡ ਸੋ
जाण, उन्हां नूं भी तो कलैरिटी चाहीदी होएगी ना। गौरव जी मैं तुहानूं उही कलैरिटी दे रहा कि सब तो वड्डी दुश्मन जमात जिहड़ी पंजाब च है नंबर वन ते आम आदमी पार्टी है, जिन्हें पिछले दो साल च पंजाबियां नूं लुटिया ते एक इतनी लाई। नंबर दूजी कांग्रेस पार्टी है जिन्हें सिखां दा एडा वड्डा कांड कीता, चाहे दिल्ली दा कतलेआम होवे, चाहे साडा दरबार साहब ताणा होवे, चाहे ब्लैक थंडर ऑपरेशन होवे। जदों आ दो लोटू टोले जुड़ जाणगे, जदों दो ठग बंधन दे जुड़ जाणगे ते सानूं फर्क नहीं पैंदा। इस वक्त मैं तुहानूं फिर दसना चाहुंदा बीजेपी नूं पंजाब च लोकी वोट क्यों पाणगे। बीजेपी नूं पंजाब च लोकी वोट इस करके पाणगे कि बीजेपी ने हमेशा ही मिनोरिटी दे नाल खड़ी है। बीजेपी नूं तां पंजाब च वोट पाणगे साडे सिख भरा कि करतारपुर दा लांघा खोलिया गया। बीजेपी नूं तां वोट पाणगे काली सूची बंद, काली सूची चों सिखां नूं कढ़िया गया। नहीं नहीं मेरी गल सुण ले पूरी। देखो मैं तुहानूं इस करके विचार रोक रहा हूं जिहड़े तुसीं दावे कर रहे हो सर 2022 दे इलेक्शन तों पहलां हो गए सी। नहीं नहीं 2019 दे विच खुल गया ना लांघा, 2022 दे इलेक्शन होए ने। मैं तां ही तुहानूं वार वार सवाल कीता कि तुसीं 2017 दे विच अलग परफॉर्म किया अकाली दल बीजेपी ने, 2022 की परफॉर्मेंस देखो वक् वक् होकर जो लड़े हो तो नहीं कुछ बल्ले ज्यादा कुछ आया। मैं तुम दसना चाहना कि जदों लोकी पार्लियामेंट की प्रधानमंत्री के रूप च वेखते ने ना तो मोदी साहब नू देखते ने, जदों लोकी देखते ने कि 25 चाहे सरकार इन्हां दी है लेकिन 25,000 करोड़ दे इंफ्रास्ट्रक्चर प्रोजेक्ट पंजाब च चलते पे ने, चाहे सरकार इन्हां दी है, एम्स खुले, IIM खुले, इवन IITs खुले। इस वक्त पंजाबी हो आ जाग जाओ, आ ठग टोला भजा दियो हुण। ऐतकी पंजाब दियां 13 दियां 13 चंडीगढ़ दी 14वीं सीट। चलो मैं 2022 दा जिक्र कीता सी सर, ठीक है संगरूर जी, संगरूर ते जलंधर तां लोकसभा दे लई सी ना सर, ओ वी तां उस तों बाद ही होए आ जिहड़े तुसीं दावे कीते काली सूची है लांघे दा जिक्र कीता, ओ वी 2000 ਜਿਹੜੇ ਜਵਾਬ ਲੈ ਲਓ ਜਵਾਬ ਸਾਨੂੰ ਕੱਲਿਆਂ ਚੱਲਦੇ ਆ ਜੇ ਜੁਮਾ ਜੁਮਾ ਡੇਢ ਪੌਣੇ ਦੋ ਸਾਲ ਹੀ ਹੋਏ ਨੇ। ਕਹਿੰਦੇ ਨਾ ਅਕੇਲਾ ਅਕੇਲਾ ਚਲਾ ਥਾ ਜਾਨੀ ਮੰਜ਼ਿਲ ਇੱਕ ਮੰਜ਼ਿਲ ਕੀ ਤਰ੍ਹਾਂ ਲੋਕ ਜੁੜਦੇ ਗਏ, ਕਾਰਵਾ ਬੜਤਾ ਗਿਆ, ਸਾਡਾ ਕਾਰਵਾ ਬਹੁਤ ਵੱਡਾ ਬੜ ਗਿਆ। ਹੁਣ ਤੁਸੀਂ ਦੇਖਿਓ ਕਿ ਜੋ ਪੰਜਾਬ ਚ ਬੀਜੇਪੀ ਇਸ ਵਕਤ ਸਟੈਂਡ ਕੀਤੀ ਹੈ ਉਹ ਬੀਜੇਪੀ ਕਿਸੀ ਲੜਦੇ ਤਿੰਨ ਸੀਟਾਂ ਸੀਗੇ, ਤਿੰਨਾਂ ਚੋਂ ਦੋ ਜਿੱਤਦੇ ਹੀ ਤਿੰਨ ਜਿੱਤਦੇ ਸੀਗੇ, ਹੁਣ 13 ਲੜਾਂਗੇ, 14ਵੀਂ ਚੰਡੀਗੜ੍ਹ ਦੀ ਪੂਰੀਆਂ ਜਿੱਤਾਂਗੇ। ਹਾਂ ਜਿਹੜਾ ਅੱਜ ਚੁਣਾਵੀ ਜਿੱਦਾਂ ਦਾ ਮਾਹੌਲ ਚੱਲ ਰਿਹਾ ਨਾ ਤੁਸੀਂ ਵੀ ਐਗਰੀ ਕਰੋਗੇ, ਤੁਸੀਂ ਅੱਗੇ ਤੋਂ ਆ ਨੀ ਕਹੋਗੇ ਬੀਜੇਪੀ ਨੂੰ ਵੋਟ ਕੋਈ ਨਾ ਪਾਣਾ ਚਾਹੀਦਾ, ਲੋਕੀ ਬੀਜੇਪੀ ਨੂੰ ਹੀ ਵੋਟ ਇਤਰਾਜ਼ ਕਰਦਾ। ਮੈਂ ਇਸ ਕਰਕੇ ਮੈਂ ਦੇਖੋ ਪਤਾ ਕੀ ਗੱਲ ਹੈ, ਨਹੀਂ ਨਹੀਂ ਚੱਕਰ ਪਤਾ ਕੀ ਹੈ ਸੋਈ ਸਾਹਿਬ, ਇੱਕ ਨਾ ਐਗਜ਼ਾਮਪਲ ਜਦੋਂ ਦਿੱਤੀ ਜਾਂਦੀ ਹੈ ਤਾਂ ਰੈਂਡਮ ਦੀ ਕੋਈ ਵੀ ਗੱਲ ਕਹੀ ਜਾਂਦੀ ਹੈ, ਤੁਸੀਂ ਉਸ ਨੂੰ ਹੋਰ ਵੇ ਦੇ ਵਿੱਚ ਲੈ ਗਏ। ਇਸ ਕਰਕੇ ਦੇਖੋ ਤੁਸੀਂ ਵੀ ਇੱਥੇ ਰਹਿਣਾ, ਸਾਰਿਆਂ ਨੇ ਇੱਥੇ ਰਹਿਣਾ,
ਪੰਜਾਬ ਦੀਆਂ 13 ਸੀਟਾਂ ਚੋਣੀ ਚੰਡੀਗੜ੍ਹ ਦੀ ਜਿੱਤ ਕੇ ਇਤਿਹਾਸ ਰਚਾਂਗੇ ਤੇ ਡਿਵੈਲਪਮੈਂਟ ਦੀ ਜੋ ਝੜੀ ਬੀਜੇਪੀ ਲਾਊਗੀ ਨਾ ਨਹੀਂ ਠੀਕ ਹੈ ਸਰ ਤੁਸੀਂ ਲੋਕਤੰਤਰ ਹੈ ਨਾ ਦਾਅਵੇ ਤੁਸੀਂ ਕਰ ਰਹੇ ਹੋ 13 ਸੀਟਾਂ ਤੇ 1 ਪਲੱਸ ਚੰਡੀਗੜ੍ਹ ਦੇ 14 ਤੇ 14 ਦੀ ਜਿੱਤ ਦੇ ਕਾਂਗਰਸ ਕਰ ਰਹੀ ਹੈ ਆਮ ਆਦਮੀ ਪਾਰਟੀ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵੀ ਕਰ ਰਿਹਾ ਹੈ ਹੋਰ ਪਾਰਟੀਆਂ ਜਿਹੜੀਆਂ ਨੇ ਉਹ ਵੀ ਕਰ ਰਹੀਆਂ ਹੋਣੀਆਂ ਗੱਲ ਇਹ ਲੋਕਤੰਤਰ ਹੈ ਠੀਕ ਹੈ ਸਭ ਨੂੰ ਹੱਕ ਹੈ ਆਪਣੀ ਗੱਲ ਰੱਖਣ ਦਾ ਔਰ ਆਪਣੇ ਦਾਅਵੇ ਕਰਨ ਦਾ ਪਰ ਲੋਕਾਂ ਨੇ ਤੈਅ ਕਰਨਾ ਕਿ ਵੋਟਾਂ ਕਿਸ ਨੂੰ ਪੈਂਦੀਆਂ ਨੇ ਇਹ ਤਾਂ ਹੈ ਨਹੀਂ ਕਿ 100% ਇੱਕ ਪਾਰਟੀ ਨੂੰ ਵੋਟਾਂ ਪੈ ਜਾਂਦੀਆਂ ਨੇ ਪਰਸੈਂਟੇਜ ਤਾਂ ਉਹੀ 30-35-40% ਤੱਕ ਜਿਹੜਾ ਪਹੁੰਚ ਜਾਂਦਾ ਜਿੱਤ ਜਾਂਦਾ ਸੰਧੂ ਸਾਹਿਬ ਮੈਂ ਸਹੀ ਜੀ ਆਊਂਗਾ ਤੁਹਾਡੇ ਕੋਲ ਜਵਾਬ ਤੁਸੀਂ ਦੇਣਾ ਹੋਏਗਾ ਉਮੀਦ ਹੈ ਮੈਨੂੰ ਸੰਧੂ ਸਾਹਿਬ ਦੇਖੋ ਇੱਕ ਤਾਂ ਬੀਜੇਪੀ ਬਹੁਤ ਹਮਲਾਵਰ ਹੈ ਬੀਜੇਪੀ ਨੂੰ ਲੱਗ ਰਿਹਾ ਕਿ ਪਿਛਲੇ 2-2.5 ਸਾਲ ਦੇ ਵਿੱਚ ਸਮੀਕਰਨ ਬਿਲਕੁਲ ਬਦਲੇ ਹੋਏ ਨੇ ਅਤੇ ਇਸ ਕਰਕੇ 2024 ਦੇ ਇਲੈਕਸ਼ਨ ਬਿਲਕੁਲ ਵੱਖਰੇ ਪੰਜਾਬ ਦੇ ਵਿੱਚ ਹੋਣਗੇ ਅਤੇ ਦੂਜੀ ਗੱਲ ਵੀ ਹੈ ਜੋ ਮੈਂ ਜ਼ਿਕਰ ਕਰ ਰਿਹਾ ਸੀ ਅਹਿਬਾਬ ਗਰੇਵਾਲ ਜੀ ਨੂੰ ਕਿ ਜਿਹੜੇ ਇੰਡੀਆ ਅਲਾਇੰਸ ਦੇ ਨਾਲ ਜੁੜਨਾ ਚਾਹੁੰਦੇ ਨੇ ਵੋਟਰ ਉਹ ਕਿਵੇਂ ਇਹ ਦੋਵਾਂ ਦੇ ਵਿਚਾਲੇ ਕਿਹਨੂੰ ਚੁਣਨਗੇ ਉਹ ਕਨਫਿਊਜ਼ ਨਹੀਂ ਹੋਏਗਾ ਵੋਟਰ ਤੁਹਾਡਾ ਕਿ ਜਿਹੜਾ ਇੰਡੀਆ ਗਠਜੋੜ ਨੂੰ ਦੇਖ ਕੇ ਕਿ ਹਾਂ ਠੀਕ ਹੈ ਇੱਕ ਗਠਜੋੜ ਬਣ ਗਿਆ ਅਸੀਂ ਇਹਨਾਂ ਦੇ ਨਾਲ ਜਾ ਸਕਦੇ ਹਾਂ ਪਰ ਜਦੋਂ ਅਲੱਗ ਅਲੱਗ ਉਮੀਦਵਾਰ ਉਹਨਾਂ ਨੂੰ ਨਜ਼ਰ ਆਉਣਗੇ ਇੱਕੋ ਗਠਜੋੜ ਦੇ ਅਲਾਇੰਸ ਪਾਰਟਨਰਸ ਦੀਆਂ ਦੋ ਪਾਰਟੀਆਂ ਦੇ ਵੱਖ ਵੱਖ ਉਮੀਦਵਾਰ ਵੋਟਰ ਕਨਫਿਊਜ਼ ਹੋਏਗਾ ਕਿ ਕੌਣ ਆਮ ਆਦਮੀ ਪਾਰਟੀ ਜਾਂ ਕਾਂਗਰਸ ਕਿਹਨੂੰ ਪਾਈ ਹੈ ਕਲੀਅਰ ਨਹੀਂ ਹੈ ਉਹ ਦੇਖੋ ਗੌਰਵ ਜੀ ਤੁਸੀਂ ਆਪਣੇ ਇਸ ਪ੍ਰੋਗਰਾਮ 'ਚ ਦੋ ਅਲਾਇੰਸ ਦੀ ਗੱਲ ਕੀਤੀ ਇੱਕ ਇੰਡੀਆ ਅਲਾਇੰਸ ਜਿਹੜਾ ਕਾਂਗਰਸ ਦਾ ਅਤੇ ਆਮ ਆਦਮੀ ਦਾ ਔਰ ਦੂਸਰਾ ਤੁਸੀਂ ਕੀਤੀ ਬੀਜੇਪੀ ਤਾਂ ਅਕਾਲੀ ਦਲ ਦਾ ਆਪਾਂ ਪਹਿਲਾਂ ਬੀਜੇਪੀ ਅਕਾਲੀ ਦਲ ਦੀ ਗੱਲ ਕਰਦੇ ਹਾਂ ਦੇਖੋ ਸਾਰੇ ਬੜੇ ਸਤਿਕਾਰਯੋਗ ਨੇ ਦੇਖੋ ਜੇ ਅਕਾਲੀ ਦਲ ਮੰਨ ਲਓ ਬੀਜੇਪੀ ਨਾਲ ਅਲਾਇੰਸ ਕਰਦੀ ਆ ਮੈਨੂੰ ਲੱਗਦਾ ਫਿਰ ਉਹਨਾਂ ਨੂੰ ਆਰ ਐਸ ਐਸ ਦੀ ਵਿਚਾਰਧਾਰਾ ਪਸੰਦ ਆ ਜਾਏਗੀ ਅਤੇ ਉਹ ਉਹਨਾਂ ਨਾਲ ਸਮਝੌਤਾ ਕਰਨਗੇ ਨੰਬਰ ਇੱਕ ਜੇ ਉਹਨਾਂ ਨੇ ਕਿਸਾਨੀ ਅੰਦੋਲਨ ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਸੀ ਜੇ ਉਹਨਾਂ ਦੀ ਸ਼ਹਾਦਤ ਭੁੱਲ ਜਾਏਗੀ ਅਤੇ ਫਿਰ ਉਹਨਾਂ ਨਾਲ ਕੋਲੈਬਰੇਸ਼ਨ ਕਰਨਗੇ ਜੇ ਸੈਂਟਰ ਸਰਕਾਰ ਦਾ ਧੱਕਾ ਜਿਸ ਤਰ੍ਹਾਂ BBMB ਆ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਜ਼ਮੀਨ ਦੇਣ ਦੀ ਆ ਜਾਂ ਪਾਣੀ ਦਾ ਮਸਲਾ ਹੈ ਫਿਰ ਕਰ ਸਕਦੇ ਆ ਜੇ ਇਹਨਾਂ ਨੂੰ ਆ ਪਿੱਛੇ ਜੇ ਬੇਰੁੱਤੀ ਹੋਈ ਸੀ ਮਣੀਪੁਰ ਦੇ ਵਿੱਚ ਔਰਤਾਂ ਦੀ ਉਹ ਭੁੱਲ ਜਾਏ ਫਿਰ ਇਹ ਕਰ ਸਕਦੇ ਆ ਕਰ ਸਕਦੇ ਆ ਆ ਸੋਈ ਸਾਹਿਬ ਕਹਿੰਦੇ ਨਾ ਸਾਨੂੰ ਕਹਿੰਦੇ ਆ ਠੱਗ ਪਾਰਟੀ ਟੋਲਾ ਪਾਰਟੀ ਮੈਂ ਤੁਹਾਨੂੰ ਮਸਾਲਾਂ ਦੇਣਾ ਦੋ ਚਾਰ ਜੀਆਂ ਇਹਨਾਂ ਦੀਆਂ ਇਹਨਾਂ ਦੇ ਜਿਹੜੇ ਸਾਧੂਪਣੇ ਦੀ ਮੈਂ ਮਸਾਲਾ ਦੇਣਾ ਦੇਖੋ ਮਦਨ ਦਿਲਾਵਰ ਇੱਕ ਇਹਨਾਂ ਦੇ ਬੀਜੇਪੀ ਦੇ ਵਿਧਾਇਕ ਨੇ ਉਹਨਾਂ ਦਾ ਬਿਆਨ ਪਤਾ ਕੀ ਆਇਆ ਸੀ ਕਿਸਾਨ ਅੰਦੋਲਨ 'ਚ ਇਹ ਚਿਕਨ ਬਿਰਿਆਨੀਆਂ ਖਾਂਦੇ ਨੇ ਇੱਥੇ ਪਿਕਨਿਕ ਮਨਾਉਂਦੇ ਨੇ ਇਹ ਸਾਧੂ ਨੇ ਇਹਨਾਂ ਨੇ ਇਹ ਬਿਆਨ ਦਿੱਤੇ ਸੀ ਅੱਛਾ ਯੂਪੀ ਦੇ CM ਡਿਪਟੀ ਕਾਸ਼ਮ ਮੌਰਿਆ ਪਤਾ ਕੀ ਕਿਹਾ ਸੀ 2000 'ਚ ਇਹ ਟੋਪੀ ਵਾਲੇ ਲੂੰਗੀ ਵਾਲੇ ਇਹਨਾਂ ਨੂੰ ਕਿਹਾ ਸੀ ਮੁਸਲਮਾਨਾਂ ਨੂੰ ਇਹਨਾਂ ਨੂੰ ਕਿਹਾ ਸੀ ਅੱਛਾ ਹੋਰ ਕੀ ਹੋਰ ਆ ਰਮੇਸ਼ ਭਦੋੜੀ ਨੇ ਇਹਨਾਂ ਦੇ ਵਿਧਾਇਕ ਉਹਨਾਂ ਨੇ ਇੱਕ ਬੀਜੇਪੀ BSP 7 ਨੂੰ ਤੁਸੀਂ ਵੇਖਿਆ ਰੋਂਦਾ ਸੀ ਅੱਤਵਾਦੀ ਕਟੂਆ ਬਾਹਰੋਂ ਆਇਆ ਸ਼ੈਤਾਨ ਇਹ ਚੀਜ਼ਾਂ ਇਹਨਾਂ ਨੇ ਕਹੀਆਂ ਸੀ ਅਸੀਂ ਨਹੀਂ ਕਹੀਆਂ ਇਹ ਸਾਨੂੰ ਕਹਿੰਦੇ ਨੇ ਆਪਣੇ ਪੀੜ ਥੱਲੇ ਸੋਟਾ ਫੇਰ ਲੈਣ ਬੀਜੇਪੀ ਪਤਾ ਕੀ ਆ ਬੀਜੇਪੀ ਗੌਰਵ ਜੀ ਐਕਚੁਅਲੀ 3 ਸਟੇਟਾਂ ਦੇ ਵਿੱਚ ਜਿੱਤ ਕੇ ਹੰਕਾਰ ਨਾਲ ਭਰੀ ਆ ਇਹਨਾਂ ਦੇ ਸਪੋਕਸ ਪਰਸਨ ਨਾਲ ਡਿਬੇਟ ਕਰਦਾ ਸ਼ਾਲੀਨਤਾ ਦੀਆਂ ਸਭ ਹੱਦਾਂ ਪਾਰ ਕਰ ਜਾਂਦੇ ਨੇ ਵੀ ਤੁਸੀਂ ਡਿਬੇਟ ਕਰੋ ਆਪਣੀ ਪਾਰਟੀ ਦਾ ਪੱਖ ਰੱਖੋ ਦੂਜੇ ਪਾਰਟੀ ਨੂੰ ਤੁਸੀਂ ਨਿਗਲੈਕਟ ਕਰਦੇ ਜੇ ਪਰ ਮਾਣਯੋਗ ਸਪੋਕਸ ਪਰਸਨ ਜੀ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਅਸੀਂ 10 ਲੱਖ ਵੋਟਾਂ ਤੁਹਾਡੇ ਤੋਂ ਜ਼ਿਆਦਾ ਲਈਆਂ ਨੇ ਠੀਕ ਆ ਤੁਸੀਂ 3 ਜਿੱਤੇ ਹੋ ਮੁਬਾਰਕ ਇੱਕ ਅਸੀਂ ਜਿੱਤੇ ਹਾਂ ਪਰ ਇੰਨਾ ਹੰਕਾਰ ਨਹੀਂ ਕਰੀਦਾ 2024 ਆਈ ਖਲੋਤੀ ਲੱਗ ਪਤਾ ਜਾਊਗਾ ਕੌਣ ਕਿੰਨੇ ਪਾਣੀ 'ਚ ਆ ਤੁਸੀਂ ਅਲਾਇੰਸ ਕਹਿੰਦੇ ਨਾ ਨਹੀਂ ਕਰਨਾ ਤੁਸੀਂ ਇੱਕ ਇੱਕ ਪਾਰਟੀ ਨਾਲ ਅਲਾਇੰਸ ਕਰੋਗੇ ਸਾਰੇ ਦੇਸ਼ ਦੇ ਵਿੱਚ ਤੁਸੀਂ ਅਲਾਇੰਸ ਵਾਸਤੇ ਝੋਲੀ ਅੱਡਦੇ ਫਿਰਨਾ ਵੀ ਸਾਨੂੰ ਇੱਕ ਇੱਕ ਸੀਟ ਆ ਜੇ ਅੱਜ ਤੁਸੀਂ ਕਹਿੰਦੇ ਨਹੀਂ ਕਰਨਾ ਲਓ ਮੈਂ ਖੁੱਲਾ ਕਹਿੰਦਾ ਸੰਧੂ ਸਾਹਿਬ ਕਰਦੇ ਹੋ ਮੱਧ ਪ੍ਰਦੇਸ਼ 'ਚ ਛੱਤੀਸਗੜ੍ਹ 'ਚ ਰਾਜਸਥਾਨ 'ਚ ਕਿਹੜਾ ਕਿਸਾਨ ਨਹੀਂ ਹੈਗੇ ਉਹਨਾਂ ਨੇ ਵੋਟਾਂ ਪਾਤੀਆਂ ਅਸੀਂ ਜਿੱਤ ਗਏ ਮੈਂ ਆ ਰਿਹਾ ਭੁੱਲਰ ਜੀ ਤੁਹਾਡੇ ਕੋਲ ਆ ਰਿਹਾ ਸਰ ਮੈਂ ਤੁਹਾਨੂੰ ਬੇਨਤੀ ਕੀਤੀ ਮੈਂ ਕਦੋਂ ਕਿਹਾ ਬੇਨਤੀ ਕੀਤੀ ਪਰ 10 ਲੱਖ ਸਾਨੂੰ ਵੋਟਾਂ ਵੱਧ ਤੇ ਨਹੀਂ ਪਈਆਂ ਸਾਨੂੰ ਪਈਆਂ ਨਹੀਂ ਵੱਧ ਵੱਧ ਉਹ ਕਿਤੇ ਖਾਤੇ ਉਹ ਕਿਸੇ ਖਾਤੇ ਨਹੀਂ ਆ ਉਹ ਦੇਸ਼ ਤੋਂ ਪਈਆਂ ਹੋਈ ਕਿਤੋਂ ਸਿੰਗਾਪੁਰ ਥੋੜੀ ਜਾ ਕੇ ਪਾ ਲੈਂਦੀਆਂ ਉਹ ਦੇਸ਼ ਦੱਸੂਗਾ ਗੌਰਵ ਜੀ ਇਹ ਦੇਸ਼ ਦੱਸੂਗਾ ਨੰਬਰ 2 ਸਾਡੇ ਲਾਈਨ ਦੀ ਤੁਸੀਂ ਗੱਲ ਕੀਤੀ ਆ ਮੈਂ ਸਾਡੇ ਅਲਾਇੰਸ ਬਾਰੇ ਬਿਲਕੁਲ ਸਪਸ਼ਟ ਤੇ ਕਲੀਅਰ ਦੱਸ ਚੁੱਕਾ ਅਹਿਬਾਬ ਜੀ ਜੋ ਮਰਜ਼ੀ ਕਹਿਣ ਰਾਜਾ ਵੜਿੰਗ ਜੀ ਦਾ ਜਿਹੜਾ ਬਿਆਨ ਹੈ ਉਹ ਬਿਲਕੁਲ ਸਪਸ਼ਟ ਆ ਸਾਡੇ LOP ਸਾਹਿਬ ਨੇ ਵੀ ਬਿਆਨ ਦਿੱਤਾ ਸਾਡੇ ਸਾਰੇ ਕਾਂਗਰਸ ਲੀਡਰਸ ਨੇ ਬਿਆਨ ਦਿੱਤਾ ਅਸੀਂ ਹੁਣ ਤੱਕ ਬਿਲਕੁਲ 13+1 14 ਸੀਟਾਂ ਲੜਨ ਵਾਸਤੇ ਅਡਿੱਗ ਗਿਆ ਪਰ ਹਾਈ ਕਮਾਂਡ ਦਾ ਕੱਲ ਨੂੰ ਕੋਈ ਫੈਸਲਾ ਆ ਜਾਂਦਾ ਅਸੀਂ ਹਾਈ ਪੰਜਾਬ ਦਾ ਅਸੀਂ ਜਿਹੜਾ ਲੀਡਰ ਆ ਉਹ ਦਿੱਲੀ ਦੇ ਲੀਡਰ ਨੂੰ ਮੰਨੂਗਾ ਕਿ ਨਹੀਂ ਗੱਲ ਇਹ ਕਹਿੰਦੇ ਨਹੀਂ ਮੰਨੂਗਾ ਇਹ ਤੇ ਇੱਥੋਂ ਪਾਰਟੀ ਦੂਰੀ ਤੇ ਇੱਥੇ ਖਤਮ ਹੋ ਗਈ ਸਾਡਾ ਇੰਡੀਆ ਅਲਾਇੰਸ ਆ ਅਸੀਂ ਇੰਡੀਆ ਵਾਸਤੇ ਸੋਚਣਾ ਇਸ ਕਰਕੇ ਇਹ ਅੱਜ ਇੰਡੀਆ ਅਲਾਇੰਸ ਦੀ ਗੱਲ ਕਰ ਸਕਦੇ ਹਾਂ ਠੀਕ ਹੈ ਭੁੱਲਰ ਜੀ ਦੇਖੋ ਗੌਰਵ ਜੀ ਗੱਲ ਇਸ ਤਰ੍ਹਾਂ ਹੈ ਕਿ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਅਹਿਬਾਬ ਗਰੇਵਾਲ ਜੀ ਵਾਸਤੇ ਆਮ ਆਦਮੀ ਪਾਰਟੀ ਵਾਸਤੇ ਤੇ ਕਾਂਗਰਸ ਵਾਸਤੇ ਵੀ ਉਹੀ ਗੱਲ ਹੈ ਵੀ ਸਿਰਫ ਅਕਾਲੀ ਦਲ ਇਸ ਤਰ੍ਹਾਂ ਹੋ ਗਿਆ ਤੇ ਐ ਹੋਜੂ ਅਕਾਲੀ ਦਲ ਇਸ ਤਰ੍ਹਾਂ ਹੋ ਗਿਆ ਤੇ ਉਸ ਤਰ੍ਹਾਂ ਹੋਜੂ ਸੰਧੂ ਸਾਹਿਬ ਹਰਿਮੰਦਰ ਸਾਹਿਬ ਤੇ ਟੈਂਕ ਚਲਾਉਣ ਵਾਲੀ ਪਾਰਟੀ
पंजाब के नौजवानों का कतलेआम करने वाली पार्टी, पंजाब के पानियां नूं वंडण वाली पार्टी, दिल्ली दीआं सड़कां दे उत्ते कतलेआम करने वाली पार्टी, तो तीन वारी तुहानूं पंजाब च राज मिल गया। शर्म होनी चाहिए इस गल्लां करदे होइआं अकाली दल बारे जिन्हां ने कुरबानियां दित्तियां ने, जिन्हां ने पंजाब वास्ते लड़ाइयां लड़ियां ने। असीं कोई कतलेआम नहीं कीते तुहाडे वांगू, असीं कोई टैंक नहीं चढ़ाए। आ हुण जिहड़ी जुमा जुमा चार दिन की पार्टी है, इन्हां ने भी देखो गुरद्वारे दे विच जिहड़े पुलिस वाले वारते और की हालात कितने ने, वो नजर आते हैं। इस करके पंजाब के लोगों को चंगी तरह पता है कि पंजाब की हमायती पार्टी कड़ी है, और हम पंजाब के लोग समझ लग गए भी इन्हों पार्टिया ने ठगिया मारिया। एक पार्टी पहला लुट के ला जाती थी दिल्ली नू, जाके सोनिया गांधी का घर भर दिंदी सी, आ दूसरी केजरीवाल का घर भरी जाती है। तो इस करके ये तुम बेफिक्र रहो, दोवें जने फिक्र ना करो, दोवें भरा साडा साढ़े फिक्र करनू, साड़ी पंजाब की जनता हैगी है, पंजाब के लोग है जिन्हां नाल असीं खड़दे रहे हैं और खड़ांगे, डट के खड़ांगे, और असीं 14 दीआं 14 सीटां लड़ांगे। ताडे आली छाती है ना, इत्थे मूंह दलांगे असीं। ठीक है पुलर जी, एक सवाल का जवाब दे दो कि अलायंस तुसीं नहीं करोगे बीजेपी दे नाल किसी भी सिचुएशन दे विच पंजाब च 2024 दीआं इलैक्शन तो पहला। मेरी गल सुनो गौरव जी, हुण मैं मत्थे दे उत्ते टैटू बना के लैके आवां, मैं बड़ा स्पष्ट तौर पर तुहानूं पहले लफ्ज़ां जी कहता कि साडे प्रधान साहब वल्लों बिल्कुल क्लीयर है कि असीं उस किसी भी पार्टी नाल समझौता नहीं करांगे जिहड़ी पंजाब नाल धक्का करूगी। चलो मेरा होर थोड़े सवाल इस करके मैं पूछ रहा सी, बहुत क्लीयर शब्दों के भुल्लर जी तुहानूं मैं दोबारा पूछ रहा कि जेकर कांग्रेस ते आम आदमी पार्टी सीटां की वंड करके पंजाब दे विच इकट्ठे होकर इलैक्शन लड़दी है, तुहानूं तां वी लगता है कि अकाली दल ते बीजेपी नूं कोई गठजोड़ की जरूरत नहीं होएगी? गौरव जी तुहानूं कोई डाउट है कि इकट्ठे होकर इलैक्शन नहीं लड़नगे? मैं 100% श्योर है कि इकट्ठे होकर इलैक्शन लड़नगे, इन्हों का गुजारा नहीं आपस तो बगैर। जे कट्ठे होकर इलैक्शन ना लड़नी होंगी तो केजरीवाल जाके उत्थे डंडोत करने की लोड़ पई सी सोनिया गांधी के घरे, कभी राहुल गांधी के घरे, तो अज इन्हों जे प्रधान साहब ने उन्होंने अद्धी रात में जाके तो मुख्यमंत्री साहब मिलने की कहती लड़ पई सी। ये करे समझौता, यह समझौता हो चुका इन्हों का, यह रल मिल के इलैक्शन लड़नगे दोवे भरा, तुम वेखी जाओ। पर साडे वालों तुम फिक्र छड़ दो, क्योंकि इन्हों खतरा ही साढ़े तो है, यह डरते लड़नगे साढ़े तो कि अकाली दल ना कि आ जाए, इस करके कट्ठे हो जाओ। तो कट्ठे हो गए इलैक्शन लड़नगे, इन्हों लगता भी अकाली दल सिर्फ अभी कट्ठे हो गए रोक सकते, उस रोक नहीं सकते। ठीक है, चलो मैं एक एक करके सारे तो इसे तरीके नाल सवाल पूछने की कोशिश करांगा ताकि जिहड़े दर्शक ने उन्होंने ये पिक्चर क्लीयर हो सके कि मौजूदा समय के अकाली दल बीजेपी कांग्रेस से आम आदमी पार्टी के आगुओं की स्टेटमेंट की है। हुण मैं आना अहबाब गरेवाल जी के कोल, बहुत मुस्कुरा रहे हैं पर अहबाब जी बहुत स्पष्ट शब्दों के पूछ रहे हैं कि 13 सीटों के उत्ते वंड दे कोई चांस है गे ने जां नहीं। मैं थोड़ा जिहा होर रिफाइन करदा अपना सवाल कि जेकर सेंटर लीडरशिप तुहाडी अलायंस दे कह दिंदी है तो फिर गल मोड़नी मुश्किल हो जाएगी, फिर तुहानूं अलायंस वाला जिहड़ा फॉर्मूला अपनाउणा ही पएगा। हाँ, हो सकता है कि तुसीं दबाव पा के एक अद्धी सीट उपर नीचे करवा लो, पर जेकर दिल्ली तो फरमान आ गया कि सीटां की वंड हो रही है तो सीटां की वंड के हिसाब के नाल ही लड़ांगे, तो फिर वह फैसला पलटना पंजाब इकाई दे लई इन्ना सौखा नहीं होएगा। एग्जैक्टली तुसीं बिल्कुल सही शब्द वरत्या, फरमान सर, आम आदमी पार्टी च दिल्लियों फरमान नहीं आउंदे, कांग्रेस च बीजेपी आउंदे आ। पहली गल साडे बराबरी दा रिश्ता, केजरीवाल साहब साडे नैशनल लीडर ने। सर मैनूं बोलण दोगे प्लीज, प्लीज मैनूं बोलण दोगे, मैनूं बोलण दोगे, आ देखो आ मैनूं बोलण दोगे ना प्लीज, मेरे वीर प्लीज मैनूं बोलण दिओ, थैंक यू। ਸਾਡੇ ਫਰਮਾਨ ਨਹੀਂ ਆਉਂਦੇ, ਫਰਮਾਨ ਦੀ ਗੱਲ ਕੀਤੀ ਹੈ ਕਿ ਰਾਜ ਸਾਹਿਬ ਮੈਂਬਰ ਕਿਉਂ ਆ ਗਏ, ਮੇਰਾ ਦਾ ਚੇਅਰਮੈਨ ਕਿਉਂ ਆ ਗਿਆ, ਠੀਕ ਹੀ ਕਰ ਲੈ ਤੂੰ, ਮੈਂ ਚੇਅਰਮੈਨ ਕਿਉਂ ਆ ਗਿਆ, ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਵੋਟ ਪਾਉਣੀ ਕਿਹਦੇ ਨਾਲ, ਬੀਸੀ ਦਿੱਲੀੋਂ ਆ ਗਿਆ। ਦੇਖੋ ਇਹ ਬਹੁਤ ਫਰਮਾਨ ਦੀ ਗੱਲ ਨਹੀਂ ਆਉਂਦੇ, ਮੈਂ ਇਸ ਕਰਕੇ ਬਹੁਤ ਕਲੀਅਰ ਸ਼ਬਦਾਂ ਦੇ ਸਵਾਲ ਪੁੱਛਣ ਦੀ ਕੋਸ਼ਿਸ਼ ਕਰ ਰਹੇ ਕਿ ਜਿਹੜੇ ਦਰਸ਼ਕ ਇਸ ਸਮੇਂ ਘਰ ਬੈਠ ਕੇ ਸਾਨੂੰ ਸੁਣ ਰਹੇ ਨੇ ਉਹਨਾਂ ਨੂੰ ਪਤਾ ਲੱਗੇ ਕਿ ਹਾਂ ਕਿ ਜਿਹੜੀਆਂ ਪੰਜਾਬ ਦੀ ਪੋਲੀਟੀਕਲ ਪਾਰਟੀਆਂ ਪੰਜਾਬ ਦੀ ਇਕਾਈ ਐਟਲੀਸਟ ਇਹ ਕਲੀਅਰ ਹੈ ਕਿ ਅਸੀਂ ਨਹੀਂ ਇਲੈਕਸ਼ਨ ਇਹਨਾਂ ਦੇ ਨਾਲ ਲੜਨੇ ਜਾਂ ਅਸੀਂ ਕਿਸੇ ਗੜਜੋੜ ਦੇ ਵਿੱਚ ਨਹੀਂ ਜਾਣਾ। ਇਹ ਬਾਤ ਦੀ ਗੱਲ ਕੰਪਲੀਟ ਕਰੋ ਸਰ ਤੁਸੀਂ। ਉਮੀਦ ਕਰਦਾ ਮੈਨੂੰ ਕੋਈ ਡਿਸਟਰਬ ਨਹੀਂ ਕਰੂਗਾ, ਮੈਨੂੰ ਗੱਲ ਬਸ 2 ਮਿੰਟ ਲਊਗਾ, ਜਾ ਨਹੀਂ ਦਿੰਦਾ। ਪਹਿਲੀ ਗੱਲ, ਸਾਨੂੰ ਫਰਮਾਨ ਨਹੀਂ ਆਉਂਦੇ, ਅਸੀਂ ਮਿਲ ਬੈਠ ਕੇ ਕੇਜਰੀਵਾਲ ਸਾਹਿਬ ਮਾਨ ਸਾਹਿਬ ਬੈਠ ਕੇ ਸਲਾਹ ਕਰਦੇ ਆ, ਸਾਡੀ ਸਲਾਹ ਹੋ ਗਈ, ਸਾਡਾ ਫੈਸਲਾ ਹੋ ਗਿਆ। ਪਹਿਲੀ ਗੱਲ, ਤੁਸੀਂ ਪੁੱਛਿਆ ਕਿ ਲੋਕ ਜੇ ਵੋਟ ਪਾਉਣਗੇ, ਲੋਕ ਜਾਂ ਸੈਕੂਲਰਿਜ਼ਮ ਨੂੰ ਪਾਉਣਗੇ ਜਾਂ ਪਾਉਣਗੇ ਧਰਮ ਖਤਰੇ ਨੂੰ, ਪੰਥ ਵੀ ਖਤਰੇ ਚ ਰਿਹਾ, ਹਿੰਦੂ ਵੀ ਖਤਰੇ ਚ ਰਿਹਾ। ਪੰਜਾਬ ਦੇ ਵਿੱਚ ਪੋਲੀਟੀਕਲ ਫੈਕਟਸ ਇਹ ਹੈ ਕਿ ਬੀਜੇਪੀ ਅਕਾਲੀ ਇੱਕ ਦੂਜੇ ਨੂੰ ਯਾਦ ਕਰਾਉਂਦੇ ਸੀ 37% ਵੋਟ ਸ਼ੇਅਰ। ਹੁਣ ਜਿਹੜੀ ਜਿਹੜੀ ਪਾਰਟੀ ਨੇ ਬਟਵਾਰਾ ਕਰਾਤਾ ਮਨੀਪੁਰ ਚ, ਦੋ ਬੱਚੀਆਂ ਦਾ ਵੀਡੀਓ ਤਾਂ ਬਹੁਤ ਬਹੁਤ ਬੁਰਾ ਸੀ ਪਰ ਬਟਵਾਰਾ ਕਰਾਤਾ।
एक्चुअल फैक्ट यह है गौरव जी के देखो सिरसा जी डेपुटेशन ते गए हुए हैं सिरसा जी उत्थे की किन्ने किन्ने करा घुमा रहे सी पैसे तोमर साहब दे हुण डेपुटेशन ते इधरों उधरों लोग एक दूजे दे बीजेपी अकालियां दे गए हुए इन्हां दा किवें सरूगा। सैकेंडली मैं एक गल कह रहा कि थोड़े सारे प्रवक्ता कोड हार्ड कैलकुलेशन आंदे आ 37% हुंदा सी हुण इन्ने लोग अकालियां तो बीजेपी च बीजेपी तो अकाली च गए हुए ने। मैं तो जिंदर बाय इलेक्शन च ना दोवें ग्रुप देखे सारे आए हुए बाहरों दी बाकी संघी दसन जेडे अकाली भाजपा कट्ठे भुल्लर साहब भी संघी ने की गल्लां करदे हो साडा कोई समझौता नहीं होणा जी अड्डी ते रोड पैंदे आ अकाली दल दा नाल लै के ठीक है ओ तां सारे कह रहे ने ना एक सेकंड बहुत वधिया डिबेट अपनी हुण तक अज दी पूरी होई है लोगों तक गल पहुंची होएगी उम्मीद करते हैं कि पंजाब इकाई जो तुम बोल रहे हो अहबाब जी तुम भुल्लर जी तुम या सोई साहब या संधु साहब बोलते हैं तो बहुत क्लीयर है कि वह पंजाब इकाई की सीधे तौर पर स्टेटमेंट है जो तुम न्यूज 18 पर बैठ के बोल रहे हो तो पंजाब के लोगों तो वर्करों क्लीयर हो रहा है कि पंजाब वाले साढ़े आगू की चाहते हैं तो की कह रहे हैं हूँ दिल्ली वाले की कहें ने एक वक्री गल हो सकती है। सोई साहब एक फॉर्मूले का जिक्र हो रहा है मैं इस करके भी जो मैं भुल्लर साहब ने सवाल पूछा कि जेकर अलायंस बनता है पंजाब दे विच भी सीट बंडदे उत्ते फॉर्मूला पूरा जांदा है तां की बीजेपी नूं जरूरत नहीं होएगी किसी भी अलायंस पार्टनर दी। देखो तुहाडे विरोधी इस समय कह रहे हैं कि थोड़ा जिहा समां तां आउण दो कि तुसीं इकल्ली इकल्ली पार्टी दे कोल जाओगे तो समझौता करोगे एनडीए दे विच अपने अलायंस दे विच दाखल करन दी कोशिश करोगे। गौरव जी जो कहते हैं इन्होंने कह दो इन्हों की गल देखो इन ज्यादा वैल्यू देंगे नहीं क्योंकि नोटा तो भी घट वोटा इन्होंने मिली ने इस करके दूजे पास मैं ना तुम्हें पहला भी एक आंकड़े दसे थे कि जिन्हिया भी पंजाब के नाल लगदिया स्टेट्स ने ईवन पंजाब दे विच बीजेपी जो पार्लीमेंट इलेक्शन लड़ती है तो लोग जेड़े है खुल के वोटा देंगे ने चाहे गुरदासपुर की सीट हो चाहे होशियारपुर की हो चाहे अमृतसर की हो बेसिकली प्रॉब्लम की है कि असं लड़ते नहीं रहे जे असी पूरी हरियाणे दस जितियां सीगियां जे हिमाचल दार जितियां सीगियां जे असी जम्मू कश्मीर दारिया जितियां सीगियां मेरा मतलब है सानू एक्सेप्टेंस इना प्लीज यार मैं तेरी गल च नहीं बोलिया वाई यू स्पीकिंग वाई यू डिस्टर्बिंग मैं तेरी गल च बोलिया वा गुआंढी सूबे क्लीन स्वीप सी पंजाब दे विच चार सीटा सी मैं तुम उही कह रहा गौरव जी देखो बेसिकली की है कि लोगों नूं समझना पैना है कि जो बीजेपी जिहड़ी स्टेट च कल्लियां लड़दी है उस स्टेट च बीजेपी स्वीप करदी है पार्लीमेंट इलेक्शन ठीक है हुण पार्लीमेंट इलेक्शन इस वक्त भी 2024 का जिहड़ा आ रहा है बीजेपी 101% स्वीप करेगी ते क्योंकि लोकी मोदी साहब नूं प्राइम मिनिस्टर देखना चाहते ने लोकी एक डिवेलपमेंट पुरश युग पुरश नूं प्राइम मिनिस्टर देखना चाहते ने ताकि पंजाब दा मैं संधू साहब दा मैं बहुत छोटा जिहा कमेंट लेना सर एक स्टेटमेंट्स बहुत नपियां तुलियां मैं पहला भी जिक्र किया पर मेरा सवाल हुण थोड़ा जिहा हटके है मैं फाइनल कमेंट तुहाडा चाहूंगा कि जेकर पंजाब दे विच एक गठजोड़ एग्जिस्ट करना शुरू हो गया या बन गया दोबारा अकाली दल ते बीजेपी का हो सकता है कि जिहड़े पैनलिस्ट ने उन्होंने हाइपोथेटिकल गल लग रही होवे पर चांसिस है हर चीज़ के सियासत दे विच चांसिस होंदे ने तां कि उस तो बाद सीट वंड दे फॉर्मूले दे उत्ते ज़्यादा गौर करन दी जरूरत पै सकदी है कांग्रेस ते आम आदमी पार्टी नूं तां लगदा है कि उसका इंपैक्ट हो सकता है और शायद हाईकमान भी उस तरीके नाल सोचे। देखो गौरव जी इस वक्त की कोई वैल्यू नहीं होंदी बाकी गल तुहाडी बिल्कुल ठीक है भी अकाली दल दा ते बीजेपी दा समझौता हो सकता देखो कारण है भी अकाली दल पिछले तकरीबन 7 साल तो सत्ता तो पिछे साहब अपने घर दा और तुसीं देखिया भी रखना जी ने ते अपने सत्ता जी ने स्पष्ट किया और उस तो बाद तो कई
ਪਰ ਤੁਸੀਂ ਭੁੱਲਰ ਸਾਹਿਬ ਕਿਉਂ ਨਹੀਂ ਬੋਲਣ ਦਿੰਦੇ ਯਾਰ? ਤੁਸੀਂ ਆਪਣੀ ਡਿਬੇਟ, ਤੁਸੀਂ ਹਰ ਵਾਰੀ ਡਿਬੇਟ ਲੋਕਾਂ ਦੀ ਖਰਾਬ ਕਰਦਾ। ਸੰਧੂ ਸਾਹਿਬ ਫਿਰ ਤੁਸੀਂ ਆਪਣੇ ਘਰ ਦਾ ਫਿਕਰ ਕਰੋ ਨਾ, ਸਾਡਾ ਕਾਹਦਾ ਫਿਕਰ ਕਰਦੇ? ਠੀਕ ਹੈ ਚਲੋ ਕੋਈ ਨਹੀਂ, ਗੱਲ ਕੰਪਲੀਟ ਕਰ ਰਹੇ ਹਾਂ ਜੀ। ਤੁਸੀਂ ਆਪਣੀ ਗੱਲ ਰੱਖੀ ਸੀ, ਉਹ ਆਪਣੀ ਗੱਲ ਰੱਖ ਰਹੇ ਨੇ। ਤੁਸੀਂ ਵੀ ਤਾਂ ਕਿਹਾ ਸੀਗਾ ਨਾ ਕਿ ਉਹ ਇਕੱਠੇ ਚੋਣਾਂ ਲੜਨਗੇ ਇਲੈਕਸ਼ਨ ਦੇ ਵਿੱਚ ਰਿਜ਼ਲਟ। ਨਹੀਂ ਨਹੀਂ ਠੀਕ ਹੈ ਭੁੱਲਰ ਜੀ, ਥੋੜਾ ਜਿਹਾ ਉਹਨਾਂ ਨੂੰ ਗੱਲ ਕਰ ਲੈਣ ਦਿਓ ਨਾ। ਭੁੱਲਰ ਸਾਹਿਬ ਥੋੜਾ ਵੇਟ ਕਰੋ, ਸੰਧੂ ਸਾਹਿਬ ਕੰਪਲੀਟ ਕਰ ਲਓ। ਤੁਸੀਂ ਆਪਣੀ ਗੱਲ ਰੱਖੀ ਸੀ ਨਾ ਸਰ? ਤੁਸੀਂ ਗੌਰਵ ਜੀ ਗੱਲ ਇਹ ਹੈ, ਤੁਸੀਂ ਬਹੁਤ ਕਲੀਅਰ ਸ਼ਬਦਾਂ ਦੇ ਵਿੱਚ ਕਿਹਾ ਸੀਗਾ ਕਿ ਇਹ ਤਾਂ ਇਕੱਠੇ ਹੋਏ ਰੱਖੇ ਨੇ, ਇਹ ਤਾਂ ਸੀਟਾਂ ਵੰਡ ਕੇ ਲੜਨਗੇ। ਠੀਕ ਹੈ, ਤੁਹਾਡਾ ਅਧਿਕਾਰ ਹੈ, ਉਹਨਾਂ ਦਾ ਵੀ ਅਧਿਕਾਰ ਹੈ, ਬੋਲ ਲੈਣ ਦਿਓ ਇੱਕ ਵਾਰੀ। ਸੰਧੂ ਸਾਹਿਬ ਕੰਪਲੀਟ ਕਰ ਲਓ ਸਵਾਲ ਮੋਰੇ। ਮੈਂ ਦੇਖੋ, ਮੈਂ ਸਿਆਸੀ ਗੱਲ ਕਰ ਰਿਹਾ ਵੀ ਇਫ ਜੇ ਇਕੱਠੇ ਹੁੰਦੇ ਆ ਤੇ ਦੇਖੋ, ਇਸ ਕਰਕੇ ਵੀ ਰੱਖਣਾ ਸਾਹਿਬ ਨੇ ਤੇ ਸਪਸ਼ਟ ਕਹਿਤਾ। ਇਸ ਤੋਂ ਪਹਿਲਾਂ ਵੀ ਜਦੋਂ ਜਲੰਧਰ ਇਲੈਕਸ਼ਨ ਹੋਈ ਸੀ, ਕਈ ਲੀਡਰਸ ਨੇ ਕਿਹਾ ਸੀ ਵੀ ਅਸੀਂ ਇੰਨੀ ਸੀਟਾਂ ਅਸੀਂ ਦਿੱਤੀਆਂ, ਇੰਨੀਆਂ ਇਹਨਾਂ ਨੇ ਜਿੱਤੀਆਂ, ਵੋਟਾਂ ਪਈਆਂ, ਅਸੀਂ ਇਕੱਠੇ ਜਿੱਤਦੇ ਤੇ ਜਿੱਤ ਸਕਦੇ ਸੀ, ਸਾਡੀ ਸਰਕਾਰ ਬਣ ਸਕਦੀ ਸੀ। ਔਰ ਹੁਣ ਵੀ ਕਈ ਲੀਡਰ ਦਬੀ ਦਬਾਅ ਚ ਕਹਿ ਰਹੇ ਨੇ, ਕਈ ਬੀਜੇਪੀ ਦੇ ਵਿੱਚ ਵੀ ਮੂਵ ਹੋ ਗਏ। ਮਤਲਬ ਬੇਸਿਕਲੀ 7 ਸਾਲ ਤੋਂ ਸੱਤਾ ਤੋਂ ਵਾਂਝੇ ਨੇ, ਕੋਣ ਬੰਦਾ ਕੁਰਸੀ ਨਹੀਂ ਚਾਹੁੰਦਾ, ਇਹ ਚਾਹੁੰਦੇ ਨੇ। ਹਰਜੀਤ ਭੁੱਲਰ ਜੀ ਠੀਕ ਹੈ, ਜੋ ਮਰਜ਼ੀ ਗੁੱਸਾ ਕਰੀ ਜਾਣ, ਪਰ ਇਹ ਸਾਰੇ ਅੰਦਰੋਂ ਚਾਹੁੰਦੇ ਨੇ ਵੀ ਅਲਾਈਂਸ ਹੋ ਕੇ ਸਾਡੀ ਸਰਕਾਰ ਬਣ ਜਾਏ। ਹਰ ਬੰਦਾ ਚਾਹੁੰਦਾ, ਮੈਂ ਵੀ ਚਾਹੁੰਦਾ ਸਾਡੀ ਸਰਕਾਰ ਬਣ ਜਾਏ, ਆਮ ਆਦਮੀ ਚਾਹੁੰਦੀ ਆ, ਔਰ ਇਹ ਵੀ ਚਾਹੁੰਦੇ ਨੇ ਵੀ ਸਾਡੀ ਸਰਕਾਰ ਬਣ ਜਾਏ, ਅਸੀਂ ਕੋਲੈਬੋਰੇਸ਼ਨ ਇਕੱਠੀ ਹੋਣਾ ਚਾਹੁੰਦੇ ਹਾਂ। ਪਰ ਇੱਥੇ ਮੇਨ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਜਨਤਾ ਨੇ ਇਹਨਾਂ ਨੂੰ ਮਾਫ਼ ਨਹੀਂ ਕਰਨਾ, ਕਿਉਂਕਿ ਕਿਸਾਨੀ ਅੰਦੋਲਨ ਦੇ ਦੌਰਾਨ ਜੋ ਬੀਜੇਪੀ ਨੇ ਪੰਜਾਬ ਨਾਲ ਕੀਤਾ, ਠੀਕ ਹੈ, ਸਾਨੂੰ ਇਹ ਦੱਸਦੇ ਆ 84 ਦਰਿਆਣ, ਅਸੀਂ ਕਈ ਵਾਰੀ ਮਾਫ਼ੀ ਮੰਗ ਚੁੱਕੇ ਹਾਂ। ਹਾਲਾਂਕਿ ਬੀਜੇਪੀ ਦੇ ਲੀਡਰਾਂ ਨੇ ਬੜੇ ਵੱਡੇ ਵੱਡੇ ਬੋਰਡ ਚੁੱਕ ਕੇ ਆਖਿਆ ਸੀ ਇੱਥੇ ਫੌਜ ਭੇਜੋ, ਅੱਜ ਉਹ ਗੱਲ ਕਰਨ ਦਾ ਸਮਾਂ ਨਹੀਂ ਗਾ। ਇਹਨਾਂ ਨੂੰ ਮਾਫ਼ ਨਹੀਂ ਕਰਨਾ, ਤਾਜ਼ੇ ਤਾਜ਼ੇ ਜ਼ਖਮ ਨੇ ਸਾਡੇ ਕਿਸਾਨ ਉੱਤੇ ਸ਼ਹੀਦ ਹੋਏ। ਜੇ ਇਹਨਾਂ ਨਾਲ ਅਲਾਈਂਸ ਕਰਦੇ, ਲਾਸਟ ਮੇਰੀ ਲਾਈਨ ਹੈ, ਜੇ ਇਹਨਾਂ ਨਾਲ ਅਲਾਈਂਸ ਕਰਦੇ ਆ, ਗਰੰਟੀ ਆ ਵੀ ਇਹ ਦੋਵੇਂ ਰਲ ਕੇ ਵੀ 4 ਤੋਂ ਵੱਧ ਸੀਟਾਂ ਨਹੀਂ ਖੜ ਸਕਦੇ। ਚਲੋ ਇੱਕ ਅੰਕੜਾ ਤੁਸੀਂ ਦੇ ਤਾਂ ਮੈਨੂੰ ਲੱਗਦਾ ਕਿ ਸ਼ੁਕਰੀਆ। ਗੱਲ ਇਹ ਕਿ 4 ਸੀਟਾਂ ਤੁਸੀਂ ਜ਼ਿਕਰ ਕਰ ਦਿੱਤਾ ਕਿ ਜੇ ਇਕੱਠੇ ਹੋ ਗਏ ਤਾਂ 4 ਸੀਟਾਂ। ਹੁਣ ਗੱਲ ਇਹ ਕਿ 9 ਸੀਟਾਂ ਦੇ ਉੱਤੇ ਤੁਸੀਂ ਅਲਾਈਂਸ ਕਰਕੇ ਜਿੱਤਦੇ ਹੋ ਜਾਂ ਕਿਵੇਂ ਜਿੱਤਦੇ ਹੋ, ਸਾਡੀ ਕੋਈ ਅਲਾਈਂਸ ਨਹੀਂ, ਉਸ ਦੇ ਉੱਤੇ ਨਜ਼ਰ ਰਹੇਗੀ। ਠੀਕ ਹੈ, ਸਾਡੀ ਕੋਈ ਅਲਾਈਂਸ ਨਹੀਂ ਗੌਰਵ ਜੀ, ਇੱਕ ਵੀ ਸੀਟ ਨਹੀਂ ਜਿੱਤਦੇ ਇਹ, ਸਾਡੀ ਕੋਈ ਅਲਾਈਂਸ। ਦੇਖੋ ਅਹਿਬਾਬ ਦੀ ਗੱਲ ਇਹ ਹੈ, 13 ਦੀਆਂ 13 ਜਿੱਤਾਂ ਨੇ, ਬੇਸ਼ੱਕ ਪਾਰਟੀ ਲਾਈਨ ਤੇ ਥੋੜਾ ਜਿਹਾ ਹਟ ਕੇ ਗੱਲ ਕਰ ਦਿੱਤੀ ਹੋਵੇ, ਪਰ ਗੱਲ ਤਾਂ ਪ੍ਰੈਕਟੀਕਲ ਹੈ ਕਿ ਜੇ ਆਪਾਂ ਕਹੀਏ ਕਿ ਪਾਰਟੀ 13 ਦੀਆਂ 13 ਸੀਟਾਂ ਜਿੱਤ ਕੇ ਲੈ ਜਾਏਗੀ ਤਾਂ ਉਹ ਬਹੁਤ ਮੁਸ਼ਕਿਲ ਨਜ਼ਰ ਆਉਂਦਾ। ਹਾਲਾਂਕਿ ਪੋਸੀਬਿਲਿਟੀ ਹਰ ਇੱਕ ਚੀਜ਼ ਦੀ ਹੁੰਦੀ ਹੈ, ਪਰ ਗੱਲ ਇਹ ਹੈ ਕਿ ਸੰਧੂ ਸਾਹਿਬ ਦੀ ਗੱਲ ਦੇ ਵਿੱਚ ਵਜ਼ਨ ਤਾਂ ਹੈ ਕਿ ਜੇ ਇਕੱਠੇ ਲੜਦੇ ਨੇ ਤਾਂ ਸੀਟਾਂ ਉਹਨਾਂ ਦੇ ਖਾਤੇ ਜਾ ਸਕਦੀਆਂ ਨੇ। ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਚਰਚਾ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਮੁੱਦਾ ਇਸ ਤਰੀਕੇ ਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਲੈਕਸ਼ਨ ਦੇ ਉੱਤੇ ਗੱਲਬਾਤ ਜ਼ਰੂਰ ਕਰਦੇ ਰਹਾਂਗੇ। ਇਲੈਕਸ਼ਨ ਦੇ ਉੱਤੇ ਗੱਲਬਾਤ ਦੇ ਹੁੰਦੇ ਹੁਣ ਇਹ ਜਿਹੜੇ ਗੱਠਜੋੜ ਨੇ ਕੀ ਰੂਪ ਲੈਂਦੇ ਨੇ ਉਸ ਦੇ ਉੱਤੇ ਵੀ ਨਜ਼ਰ ਰਹੇਗੀ। ਅੱਜ ਦੀ ਇਸ ਪੂਰੀ ਡਿਬੇਟ ਦੇ ਵਿੱਚ ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਬੀਜੇਪੀ, ਹੁਣ ਤੱਕ ਪੰਜਾਬ ਇਕਾਈ ਦੇ ਆਗੂ ਬਹੁਤ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਰਹੇ ਨੇ ਕਿ ਅਸੀਂ ਅਲਾਈਂਸ ਨਹੀਂ ਕਰਨਾ। ਸੁਰਜੀਤ ਸਿੰਘ ਰੱਖੜਾ ਦੀ ਸਟੇਟਮੈਂਟ ਇੱਕ ਪਾਸੇ ਹੈ, ਪਰ ਕਾਂਗਰਸ ਦੇ ਬੁਲਾਰੇ ਜੋ ਟਿੱਪਣੀਆਂ ਕਰ ਰਹੇ ਨੇ ਉਹ ਜ਼ਰੂਰ ਇਸ ਪਾਸੇ ਵੀ ਇਸ਼ਾਰਾ ਹੈਗਾ ਕਿ ਜੇ ਹਾਈਕਮਾਨ ਦਾ ਫੈਸਲਾ ਆ ਜਾਂਦਾ ਤਾਂ ਉਹ ਜ਼ਰੂਰ ਉਸ ਸੀਟ ਵੰਡ ਵਾਲੇ ਫਾਰਮੂਲੇ ਦੇ ਉੱਤੇ ਵਿਚਾਰ ਕਰ ਸਕਦੇ ਨੇ। ਹੁਣ ਇਸਦਾ ਇੱਕ ਹੋਰ ਮਤਲਬ ਵੀ ਕੱਢਿਆ ਜਾ ਸਕਦਾ ਕਿ ਸ਼ਾਇਦ ਕੋਈ ਇਸ਼ਾਰਾ ਆ ਚੁੱਕਿਆ ਹੈ, ਹਾਲਾਂਕਿ ਅੱਜ ਤੱਕ ਕੋਈ ਅਧਿਕਾਰਿਕ ਤੌਰ ਦੇ ਉੱਤੇ ਸਟੇਟਮੈਂਟ ਕਾਂਗਰਸ ਜਾਂ ਆਮ ਆਦਮੀ ਪਾਰਟੀ ਨੇ ਨਹੀਂ ਦਿੱਤੀ ਹੈ। ਪਰ ਉਮੀਦ ਕਰਦੇ ਹਾਂ ਕਿ ਜਲਦੀ ਪਿਕਚਰ ਕਲੀਅਰ ਹੋਵੇ, ਵੋਟਰ ਦੀ ਜਿਹੜੀ ਕਨਫਿਊਜ਼ਨ ਹੈ ਉਹ ਦੂਰ ਹੋਵੇ ਕਿ ਕੌਣ ਈ ਵੀ ਐਮ ਦੇ ਉੱਤੇ ਕਿਸ ਦੇ ਨਾਲ ਹੋਏਗਾ ਜਾਂ ਨਹੀਂ ਹੋਏਗਾ। ਪ੍ਰਾਈਮ ਟਾਈਮ ਦੇ ਵਿੱਚ ਅੱਜ ਦੇ ਲੈਣਾ।